ਇਹ ਜਿਹੜਾ ਮਨ ਦੁਖੀ ਰਹਿੰਦਾ ਹੈ, ਮਨ ਚਿੰਤਾ 'ਚ ਡੁੱਬਿਆ ਰਹਿੰਦਾ ਹੈ ਜਾਂ ਅੰਦਰ ਦਿਨ ਰਾਤ ਨੈਗੇਟਿਵ ਵਿਚਾਰ ਚੱਲਦੇ ਰਹਿੰਦੇ ਨੇ, ਇਹਨਾਂ ਤੋਂ ਕਿਵੇਂ ਸਾਨੂੰ ਮੁਕਤੀ ਮਿਲ ਸਕਦੀ ਹੈ। ਅੱਜ ਦੀ ਕਥਾ ਦੇ ਵਿੱਚ ਅਸੀਂ ਇਹ ਸਰਵਣ ਕਰਾਂਗੇ ਗੁਰੂ ਸਾਹਿਬ ਜੀ ਸਾਨੂੰ ਕੀ ਉਪਦੇਸ਼ ਕਰਦੇ ਨੇ ਔਰ ਅਸੀਂ ਆਪਣੇ ਮਨ ਨੂੰ ਕਿਵੇਂ ਸ਼ਾਂਤ ਰੱਖ ਸਕਦੇ ਹਾਂ, ਓਵਰ ਥਿੰਕਿੰਗ ਤੋਂ ਕਿਵੇਂ ਜਿਹੜਾ ਆਪਣੇ ਮਨ ਨੂੰ ਬਚਾ ਸਕਦੇ ਹਾਂ, ਓਵਰ ਥਿੰਕਿੰਗ ਦਾ ਜਿਹੜਾ ਪੈਟਰਨ ਹੈ ਉਹ ਕਿਵੇਂ ਤੋੜ ਸਕਦੇ ਹਾਂ। ਔਰ ਅਸੀਂ ਇੱਕ ਇਸ ਨੁਕਤੇ ਦੇ ਉੱਤੇ ਵੀ ਗੱਲ ਕਰਾਂਗੇ ਜਿਹਨੂੰ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਹੋ ਸਕਦੇ ਹਾਂ ਔਰ ਸਾਰਾ ਦਿਨ ਸਾਡਾ ਚੜ੍ਹਦੀ ਕਲਾ ਦੇ ਵਿੱਚ ਜੋ ਹੈ ਲੰਘ ਸਕਦਾ ਹੈ ਜੇ ਉਹ ਨੁਕਤਾ ਅਸੀਂ ਰੋਜ਼ ਸਵੇਰੇ ਅੰਮ੍ਰਿਤ ਵੇਲੇ 5-7 ਮਿੰਟ ਦੇ ਲਈ ਅਪਣਾ ਲਈਏ। ਉਸ ਨੁਕਤੇ ਤੇ ਵੀ ਅਸੀਂ ਅੱਜ ਦੀ ਕਥਾ ਦੇ ਵਿੱਚ ਲਾਸਟ ਵਿੱਚ ਜ਼ਰੂਰ ਜਿਹੜਾ ਉਹਦੇ ਤੇ ਵਿਚਾਰ ਕਰਾਂਗੇ। ਬਾਬਾ ਫਰੀਦ ਸਾਹਿਬ ਜੀ ਦੇ ਨਾ ਬੜੇ ਪਿਆਰੇ ਸ਼ਲੋਕ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ, ਤੇ ਉਹਨਾਂ ਸ਼ਲੋਕਾਂ ਦੇ ਵਿੱਚ ਹੀ ਇੱਕ ਸ਼ਲੋਕ ਹੈ, ਤੁਸੀਂ ਬੜੀ ਵਾਰੀ ਸੁਣਿਆ ਹੋਣਾ। ਉਹ ਸ਼ਲੋਕ ਹੈ ਜੀ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ, ਦੁੱਖ ਸਬਾਏ ਜਗ, ਉੱਚੇ ਚੜ ਕੇ ਦੇਖਿਆ, ਤਾਂ ਘਰ ਘਰ ਇਹਾ ਅੱਗ। ਬਾਬਾ ਫਰੀਦ ਸਾਹਿਬ ਕਹਿੰਦੇ ਵੀ ਮੈਂ ਨਾ ਪਹਿਲਾਂ ਸੋਚਦਾ ਹੁੰਦਾ ਸੀ ਵੀ ਮੈਂ ਇਕੱਲਾ ਹੀ ਦੁਖੀ ਹਾਂ, ਪਰ ਜਦੋਂ ਮੇਰੀ ਅਵਸਥਾ ਉੱਚੀ ਹੋਈ, ਜਦੋਂ ਅਵਸਥਾ ਉੱਚੀ ਹੋਈ ਤੇ ਜਦੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਿਆ, ਦੁਨੀਆ 'ਚ ਵਿਚਰ ਕੇ ਵੇਖਿਆ, ਤੇ ਮੈਨੂੰ ਘਰ ਘਰ ਦੇ ਵਿੱਚ ਦੁੱਖਾਂ ਦੀ ਅੱਗ ਜਿਹੜੀ ਆ ਉਹ ਨਜ਼ਰ ਆਉਣ ਲੱਗੀ। ਫਿਰ ਨਜ਼ਰ ਆਇਆ ਵੀ ਮੇਰੇ ਦੁੱਖ ਤੋਂ ਤੇ ਵੱਡੇ ਵੱਡੇ ਦੁੱਖ ਨੇ ਦੁਨੀਆ ਦੇ ਅੰਦਰ, ਆਪਣਾ ਦੁੱਖ ਜਿਹੜਾ ਛੋਟਾ ਨਜ਼ਰ ਆਉਣ ਲੱਗਾ ਤੇ ਦੁਨੀਆ ਦੇ ਵਿੱਚ ਹੋਰ ਜਿਹੜੇ ਨੇ ਉਹ ਵੱਡੇ ਵੱਡੇ ਦੁੱਖ ਜਿਹੜੇ ਨੇ ਉਹ ਨਜ਼ਰ ਆਉਣ ਲੱਗੇ। ਸੋ ਇਸ ਕਰਕੇ ਕਈ ਵਾਰੀ ਅਸੀਂ ਸੋਚਦੇ ਹੁੰਦੇ ਹਾਂ ਵੀ ਸਾਡਾ ਦੁੱਖ ਬੜਾ ਵੱਡਾ। ਜਦੋਂ ਤੁਸੀਂ ਦੁਨੀਆ ਦੇ ਵਿੱਚ ਨਿਕਲੋਗੇ ਨਾ ਤੇ ਉਹਦੇ ਵਿੱਚ ਤੁਹਾਨੂੰ ਹੋਰ ਵੀ ਵੱਡੇ ਵੱਡੇ ਦੁਖੀ ਬੰਦੇ ਨਜ਼ਰ ਜਿਹੜੇ ਨੇ ਉਹ ਆਉਣਗੇ। ਇੱਕ ਬੜੀ ਪਿਆਰੀ ਛੋਟੀ ਜਿਹੀ ਸਟੋਰੀ ਹੈ, ਇੱਕ ਕਹਾਣੀ ਕਹਿ ਲਓ, ਸਮਝਣ ਦੇ ਵਾਸਤੇ ਹੈ, ਕਿਉਂਕਿ ਜਿਹੜੀਆਂ ਇਹ ਕਹਾਣੀਆਂ ਸਟੋਰੀਆਂ ਹੁੰਦੀਆਂ ਨੇ ਇਹ ਸਮਝਣ ਵਾਸਤੇ ਹੁੰਦੀਆਂ ਨੇ, ਵਿੱਚ ਸਾਨੂੰ ਕੋਈ ਚੰਗੀ ਸਿੱਖਿਆ ਮਿਲ ਸਕੇ। ਜਿਵੇਂ ਕਹਿੰਦੇ ਕੋਈ ਇੱਕ ਫਕੀਰ ਸੀ ਤੇ ਉਹ ਨਾ ਜੰਗਲ 'ਚ ਰਹਿੰਦਾ ਸੀ ਕਿਸੇ ਨਦੀ ਦੇ ਕਿਨਾਰੇ ਤੇ ਉਹਨੇ ਰੋਜ਼ ਰੱਬ ਦੇ ਅੱਗੇ ਸ਼ਿਕਾਇਤਾਂ ਕਰਨੀਆਂ ਵੀ ਮੈਂ ਬੜਾ ਦੁਖੀ ਹਾਂ, ਮੇਰਾ ਦੁੱਖ ਬੜਾ ਵੱਡਾ ਹੈ। ਦੁਖੀ ਉਹਨੇ ਇਸ ਕਰਕੇ ਹੋਣਾ ਕਿਉਂਕਿ ਜਦੋਂ ਉਹਨੇ ਸ਼ਹਿਰ 'ਚ ਜਾਣਾ, ਵੇਖਣਾ ਵੀ ਲੋਕਾਂ ਦੇ ਵੱਡੇ ਵੱਡੇ ਘਰ, ਵੱਡੇ ਵੱਡੇ ਮਹਿਲ, ਫਿਰ ਉਹਨੇ ਆ ਕੇ ਆਪਣੀ ਝੋਪੜੀ ਵੇਖਣੀ ਵੀ ਮੇਰੀ ਤੇ ਛੋਟੀ ਜਿਹੀ ਝੋਪੜੀ ਹੈ, ਤੁਲਨਾ ਕਰਦੇ ਰਹਿਣਾ ਦਿਨ ਰਾਤ। ਉਹਨੇ ਬੜਾ ਦੁਖੀ ਹੋਣਾ। ਜਦੋਂ ਵੀ ਉਹਨੇ ਰੱਬ ਦੀ ਬੰਦਗੀ ਕਰਨ ਲਈ ਬਹਿਣਾ ਤੇ ਫਿਰ ਉਹਨੇ ਸ਼ਿਕਾਇਤਾਂ ਕਰਨੀਆਂ ਵੀ ਪ੍ਰਮਾਤਮਾ ਮੈਨੂੰ ਤੇ ਕੁਛ ਨਹੀਂ ਦਿੱਤਾ, ਨਗਰ 'ਚ ਇਸ ਤਰ੍ਹਾਂ ਦੇ ਲੋਕਾਂ ਦੇ ਵੱਡੇ ਵੱਡੇ ਮਹਿਲ, ਵੱਡੇ ਵੱਡੇ ਘਰ, ਔਰ ਮੇਰੇ ਵਰਗੇ ਨੂੰ ਇੱਕ ਟੁੱਟੀ ਜਿਹੀ ਝੋਪੜੀ ਦਿੱਤੀ, ਮੈਂ ਬੜਾ ਦੁਖੀ ਹਾਂ, ਮੇਰਾ ਦੁੱਖ ਬੜਾ ਵੱਡਾ ਹੈ। ਤੇ ਉਹਨੇ ਸੋਚਣਾ ਵੀ ਪ੍ਰਮਾਤਮਾ ਜੀ ਕਦੇ ਇਸ ਤਰ੍ਹਾਂ ਦਾ ਮੌਕਾ ਬਣੇ ਨਾ ਵੀ ਮੈਂ ਆਪਣਾ ਦੁੱਖ ਲੋਕਾਂ ਦੇ ਸੁੱਖਾਂ ਨਾਲ ਵਟਾ ਲਵਾਂ, ਲੋਕਾਂ ਦੇ ਸੁੱਖ ਮੇਰੇ ਕੋਲ ਆ ਜਾਣ ਤੇ ਮੇਰਾ ਦੁੱਖ ਉਹਨਾਂ ਕੋਲ ਚਲਾ ਜਾਏ। ਤੇ ਇਸ ਤਰ੍ਹਾਂ ਦਾ ਕਦੇ ਮੌਕਾ ਬਣ ਜਾਏ ਨਾ, ਤੇ ਉਹ ਫਕੀਰ ਸੋਚਦਾ ਹੁੰਦਾ ਸੀ ਵੀ ਇਹ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਏ, ਆਨੰਦ ਆ ਜਾਏ। ਰੋਜ਼ ਉਹਨੇ ਸ਼ਿਕਾਇਤਾਂ ਕਰਨੀਆਂ। ਇੱਕ ਦਿਨ ਨਾ ਜਿਹੜਾ ਸੀ ਉਹ ਫਕੀਰ ਰਾਤ ਨੂੰ ਸੁੱਤਾ ਤੇ ਉਹਨੂੰ ਸੁਪਨਾ ਆਇਆ। ਸੁਪਨੇ ਵਿੱਚ ਕੀ ਵਿੰਦਾ ਹੈ ਬਈ ਨਗਰ ਦੇ ਵਿੱਚ ਨਾ ਕੋਈ ਆਵਾਜ਼ ਆਈ, ਆਕਾਸ਼ਬਾਣੀ ਹੋਈ ਬਈ ਸਾਰੇ ਲੋਕ ਹੀ ਬੜੇ ਦੁਖੀ ਨੇ। ਕੋਈ ਕਹਿੰਦਾ ਮੈਂ ਸਿਹਤ ਤੋਂ ਦੁਖੀ ਹਾਂ, ਕੋਈ ਕਹਿੰਦਾ ਮੈਂ ਲਾਦ ਤੋਂ ਦੁਖੀ ਹਾਂ, ਕੋਈ ਕਹਿੰਦਾ ਮੈਂ ਧਨ ਤੋਂ ਦੁਖੀ ਹਾਂ, ਕੋਈ ਕਹਿੰਦਾ ਮੇਰੀ ਇੱਜ਼ਤ ਨਹੀਂ ਕਰਦਾ ਕੋਈ, ਮੈਂ ਤਾਂ ਦੁਖੀ ਹਾਂ। ਸਾਰਿਆਂ ਦੇ ਦੁੱਖ ਨੇ ਔਰ ਸਾਰੇ ਹੀ ਆਪਣੇ ਆਪ ਨੂੰ ਬੜਾ ਵੱਡੇ ਵੱਡੇ ਦੁਖੀ ਸਮਝਦੇ ਨੇ ਸਾਰੇ ਲੋਕ। ਤੇ ਇੰਜ ਕਰੋ, ਸਾਰੇ ਫਲਾਣੇ ਦਿਨ ਇੰਨੇ ਵਜੇ ਆਪੋ ਆਪਣੇ ਦੁੱਖਾਂ ਦੀਆਂ ਪੰਡਾਂ ਚੁੱਕ ਲਓ, ਫਲਾਣੀ ਜਗ੍ਹਾ ਤੇ ਪਹੁੰਚ ਜਾਓ, ਉੱਥੇ ਜਾ ਕੇ ਤੁਸੀਂ ਸਾਰਿਆਂ ਨੇ ਆਪੋ ਆਪਣੀਆਂ ਪੰਡਾਂ ਰੱਖ ਦੇਣੀਆਂ ਨੇ ਦੁੱਖਾਂ ਵਾਲੀਆਂ, ਕਿਸੇ ਦੀ ਛੋਟੀ ਹੈ, ਕਿਸੇ ਦੀ 1 ਹੈ, ਕਿਸੇ ਦੀ 2 ਹੈ। ਕੁਝ ਟਾਈਮ ਤੁਹਾਨੂੰ ਦਿੱਤਾ ਜਾਏਗਾ, ਉਸ ਤੋਂ ਬਾਅਦ ਤੁਸੀਂ ਆਪਣੀ ਉੱਥੇ ਉਹ ਪੰਡ ਗਠੜੀ ਰੱਖ ਸਕਦੇ ਹੋ, ਜਿਹੜੀ ਤੁਹਾਨੂੰ ਉਹਦੇ 'ਚੋਂ ਛੋਟੀ ਲੱਗੇ, ਚੰਗੀ ਲੱਗੇ, ਉਹ ਲੈ ਸਕਦੇ ਹੋ। ਮਤਲਬ ਤੁਸੀਂ ਆਪਣੇ ਦੁੱਖ ਦੂਜੇ ਨਾਲ ਵਟਾ ਸਕਦੇ ਹੋ। ਹਾਲਾਂਕਿ ਇਸ ਤਰ੍ਹਾਂ ਪੋਸੀਬਲ ਨਹੀਂ ਹੈ, ਪਰ ਇੱਕ ਸਟੋਰੀ ਹੈ ਸਮਝਣ ਦੇ ਵਾਸਤੇ। ਫਕੀਰ ਸੁਪਨੇ 'ਚ ਇਹ ਵੇਖ ਰਿਹਾ ਸਾਰਾ ਕੁਝ, ਤੇ ਸੁਪਨੇ ਵਿੱਚ ਇਹ ਬੜਾ ਖੁਸ਼ ਹੋਇਆ ਵੀ ਇਹ ਤੇ ਬੜਾ ਵਧੀਆ ਹੋ ਗਿਆ, ਵੀ ਆਪਾਂ ਤੇ ਆਪ ਬੜੇ ਦੁਖੀ ਹਾਂ, ਚੰਗਾ ਹੋਏਗਾ ਉਸ ਦਿਨ
ਆ ਜਿਹੜੀ ਮੇਰੀ ਛੋਟੀ ਜੀ ਗਠੜੀ ਆ ਇਹ ਵੀ ਮੈਂ ਨਾਲ ਲੈ ਜਾਵਾਂਗਾ, ਤੇ ਵੇਖ ਲਾਂਗੇ ਨਗਰ ਦੇ ਵਿੱਚੋਂ ਕੋਈ ਬਹੁਤ ਵੱਡਾ ਅਮੀਰ, ਕੋਈ ਸੇਠ ਇਸ ਤਰ੍ਹਾਂ ਦਾ ਹੋਏਗਾ ਜਿਹਦੀ ਛੋਟੀ ਮੋਟੀ ਕੋਈ ਦੁੱਖਾਂ ਦੀ ਗਠੜੀ ਹੋਣੀ ਆ, ਉਹ ਆਪਾਂ ਚੱਕ ਲਿਆਵਾਂਗੇ। ਆਹ ਵੱਡੀ ਸਾਰੀ ਪੰਡ ਜਿਹੜੀ ਆਪਣੀ ਆ ਇਹ ਉਹਨੂੰ ਦੇ ਆਵਾਂਗੇ ਜਾਂ ਉੱਥੇ ਛੱਡ ਆਵਾਂਗੇ। ਚਲੋ ਜੀ, ਇਹ ਉਹ ਦਿਨ ਆਇਆ। ਹੁਣ ਫਕੀਰ ਹੈ, ਜਿੰਨਾ ਕਿ ਜਿੱਡੀ ਕਿ ਦੀ ਝੋਪੜੀ ਹੈ, ਜਿੰਨਾ ਕਿ ਦਾ ਖਲਾਰਾ ਹੈ, ਦੁੱਖ ਵੀ ਤੇ ਓਡਾ ਕੀ ਹੈ ਨਾ, ਦੁੱਖ ਵੀ ਤੇ ਛੋਟਾ ਜੀ ਹੋਣਾ, ਕਿਉਂਕਿ ਜਿੰਨਾ ਜ਼ਿਆਦਾ ਬੰਦੇ ਦਾ ਖਲਾਰਾ ਵੱਧਦਾ ਜਾਏਗਾ, ਚਿੰਤਾ ਵੀ ਉਨੀ ਵੱਧਦੀ ਜਾਏਗੀ, ਦੁੱਖ ਵੀ ਉਨੇ ਵੱਧਦੇ ਜਾਣਗੇ। ਹੁਣ ਇੱਕ ਝੋਪੜੀ 'ਚ ਰਹਿਣ ਵਾਲਾ ਫਕੀਰ, ਉਹਦਾ ਦੁੱਖ ਕਿੰਨਾ ਕੁ ਵੱਡਾ ਹੋ ਸਕਦਾ? ਉਹ ਛੋਟਾ ਮੋਟਾ ਜਿਹਾ ਦੁੱਖ ਹੈ। ਇਹਨੇ ਉਹ ਆਪਣੀ ਛੋਟੀ ਜਿਹੀ ਗਠੜੀ, ਇੱਕ ਛੋਟਾ ਜਿਹਾ ਝੋਲਾ ਕਹਿ ਲਓ, ਉਹ ਚੁੱਕਿਆ। ਇਹ ਆਪਣੀ ਝੋਪੜੀ 'ਚੋਂ ਬਾਹਰ ਨਿਕਲਿਆ ਤੇ ਉਸ ਪਾਸੇ ਵੱਲ ਨੂੰ ਤੁਰ ਪਿਆ ਜਿਸ ਬਾਰੇ ਆਕਾਸ਼ਵਾਣੀ ਦੇ ਵਿੱਚ ਦੱਸਿਆ ਗਿਆ ਸੀ। ਨਗਰ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਨਿਕਲੇ ਨੇ, ਆਪੋ ਆਪਣੀਆਂ ਪੰਡਾਂ ਸਾਰਿਆਂ ਨੇ ਚੁੱਕੀਆਂ ਹੋਈਆਂ ਨੇ। ਹੁਣ ਇਹ ਬੜਾ ਹੈਰਾਨ ਹੋਇਆ ਵੀ ਜਿਹੜੇ ਬੰਦੇ ਬਾਹਰੋਂ ਬੜੇ ਹੱਸਦੇ ਖੁਸ਼ ਦਿਸਦੇ ਸਨ, ਉਹਨਾਂ ਨੇ 2-2 ਪੰਡਾਂ ਚੁੱਕੀਆਂ ਹੋਈਆਂ ਨੇ, ਤੇ ਜਿਨ੍ਹਾਂ ਦੇ ਮੈਂ ਵੱਡੇ ਵੱਡੇ ਕਾਰੋਬਾਰ ਸਮਝਦਾ ਸੀ, ਉਹਨਾਂ ਦੇ ਤੇ ਨਾਲ ਨੌਕਰਾਂ ਨੂੰ ਵੀ ਚੁਕਾਈਆਂ ਹੋਈਆਂ ਨੇ, ਨਾਲ ਗੱਡੇ ਵੀ ਜਾ ਰਹੇ ਨੇ ਜਿਨ੍ਹਾਂ ਤੇ 5-5 7-7 ਪੰਡਾਂ ਧਰੀਆਂ ਹੋਈਆਂ ਨੇ। ਇਹ ਬੜਾ ਹੈਰਾਨ ਹੋਇਆ ਬਈ ਇਹ ਤੇ ਕਮਾਲ ਹੀ ਹੋ ਗਈ ਵੀ ਜਿਨ੍ਹਾਂ ਨੂੰ ਮੈਂ ਸੋਚਦਾ ਸੀ ਵੀ ਬੜੇ ਖੁਸ਼ ਨੇ, ਇਹਨਾਂ ਕੋਲ ਤੇ ਦੁੱਖ ਵੀ ਉਨੇ ਹੀ ਵੱਡੇ ਨੇ। ਜਿਨ੍ਹਾਂ ਦੇ ਮੈਂ ਮਹਿਲ ਵੱਡੇ ਵੱਡੇ ਵੇਖਦਾ ਸੀ, ਉਹਨਾਂ ਦੀਆਂ ਚਿੰਤਾਵਾਂ ਦੀਆਂ ਪੰਡਾਂ ਵੀ ਓਡੀਆਂ ਵੱਡੀਆਂ ਵੱਡੀਆਂ ਨੇ। ਪਰ ਸਾਰਿਆਂ ਵੱਲ ਜਦੋਂ ਇਹਨੇ ਨਿਗਾਹ ਮਾਰੀ ਤੇ ਹੈਰਾਨ ਹੋਇਆ ਵੀ ਸਾਰਿਆਂ ਨਾਲੋਂ ਛੋਟੀ ਗਠੜੀ ਤੇ ਮੇਰੀ ਹੋਈ ਹੈ, ਪਰ ਮੈਂ ਆਪਣੇ ਆਪ ਨੂੰ ਬੜਾ ਦੁਖੀ ਸਮਝਦਾ ਸੀ। ਚਲੋ ਜੀ, ਉਸ ਜਗ੍ਹਾ ਤੇ ਪਹੁੰਚ ਗਏ ਸਾਰੇ ਲੋਕਾਂ ਨੇ। ਕੋਈ 2 ਪੰਡ ਲਿਆਇਆ, ਕੋਈ 3 ਪੰਡਾਂ, ਕਿਸੇ ਦੀਆਂ 5-7 ਪੰਡਾਂ ਵੀ ਗੱਡੇ ਤੇ ਲੱਦੀਆਂ ਹੋਈਆਂ ਨੇ। ਉਹ ਸਾਰੀਆਂ ਉਤਾਰੀਆਂ ਗਈਆਂ, ਸਾਰੇ ਲੋਕ ਬਹਿ ਗਏ, ਵੇਟ ਕਰਨ ਲੱਗੇ ਕਿ ਦੂਜੀ ਆਕਾਸ਼ਵਾਣੀ ਕਦੋਂ ਹੋਏਗੀ, ਵੀ ਜਦੋਂ ਅਸੀਂ ਵਟਾਵਾਂਗੇ ਔਰ ਆਪਣੀਆਂ ਪੰਡਾਂ ਰੱਖ ਜਾਵਾਂਗੇ, ਛੋਟੀ ਜੀ ਕੋਈ ਚੁੱਕ ਕੇ ਲੈ ਜਾਵਾਂਗੇ। ਜਿਹੜਾ 5 ਪੰਡਾਂ ਲੈ ਕੇ ਆਇਆ ਗੱਡੇ ਤੇ ਲੱਦ ਕੇ, ਉਹ ਵੀ ਆਲੇ ਦੁਆਲੇ ਵੇਖ ਰਿਹਾ ਵੀ ਕਿਸੇ ਦੀ ਛੋਟੀ ਜੀ ਗਠੜੀ ਮਿਲ ਜਾਏ ਜਾਂ 5 ਦੇ ਜਾਈਏ ਤੇ ਛੋਟੀ ਜੀ ਲੈ ਜਾਈਏ। ਹੁਣ ਸਾਰਿਆਂ ਤੋਂ ਛੋਟਾ ਜਿਹਾ ਝੋਲਾ ਤੇ ਫਕੀਰ ਕੋਲ ਹੀ ਹੈ। ਹੁਣ ਸਾਰਿਆਂ ਨੇ ਰੱਖਤੀਆਂ, ਪਰ ਫਕੀਰ ਰੱਖਦਾ ਨਹੀਂ ਆਪਣਾ ਝੋਲਾ, ਇਹ ਆਪਣੇ ਕੋਲ ਹੀ ਲੈ ਕੇ ਬਹਿ ਗਿਆ, ਕਿਉਂਕਿ ਸਾਰੀ ਭੀੜ ਦੀ ਨਜ਼ਰ ਜਿਹੜੀ ਆ ਨਾ ਇਹਦੇ ਝੋਲੇ ਤੇ ਹੈ। ਹੁਣ ਇਹ ਸੋਚਦਾ ਵੀ ਇਹ ਨਾ ਹੋਵੇ ਕਿਤੇ ਰੌਲੇ ਗੌਲੇ ਭੀੜ ਭੜੱਕੇ 'ਚ ਮੇਰੇ ਵਾਲਾ ਝੋਲਾ ਹੀ ਕੋਈ ਚੁੱਕ ਕੇ ਲੈ ਜੇ, ਤੇ ਜੇ ਮੇਰੇ ਵਾਲਾ ਝੋਲਾ ਕੋਈ ਚੁੱਕ ਕੇ ਲੈ ਗਿਆ ਤੇ ਆ ਜਿਹੜੇ ਵੱਡੇ ਵੱਡੇ ਮਹਿਲਾਂ ਵਾਲੇ 5-5 ਪੰਡਾਂ ਲਿਆਏ ਆ ਲੱਦ ਕੇ ਗੱਡਿਆਂ ਤੇ, ਇਹ ਮੇਰੇ ਕੋਲੋਂ ਨਹੀਂ ਚੁੱਕੀਆਂ ਜਾਣੀਆਂ। ਮੈਂ ਤੇ ਆ ਝੋਲੇ ਨੂੰ ਹੀ ਬੜੀ ਵੱਡੀ ਪੰਡ ਸਮਝਦਾ ਸੀ। ਇਹ ਫਕੀਰ ਤੇ ਪਹਿਲਾਂ ਹੀ ਉੱਥੋਂ ਉੱਠ ਕੇ ਤੁਰ ਪਿਆ, ਕਿਉਂਕਿ ਹੁਣ ਕੁਝ ਹੈ ਹੀ ਨਹੀਂ, ਕਿਹਦੇ ਨਾਲ ਬਦਲਾਂਗਾ? ਸਾਰਿਆਂ ਦੇ ਦੁੱਖ ਮੇਰੇ ਨਾਲੋਂ ਵੱਡੇ ਨੇ, ਮੇਰਾ ਦੁੱਖ ਛੋਟਾ ਹੈ। ਫਕੀਰ ਵਾਪਸ ਆਇਆ ਔਰ ਝੋਪੜੀ 'ਚ ਆ ਕੇ ਉਹਨੇ ਉਸ ਦਿਨ ਰੋ ਰੋ ਕੇ ਖੁਦਾ ਤੋਂ, ਉਸ ਰੱਬ ਤੋਂ, ਪ੍ਰਮਾਤਮਾ ਤੋਂ ਮਾਫੀ ਮੰਗੀ ਕਿ ਐ ਪ੍ਰਮਾਤਮਾ, ਤੇਰਾ ਲੱਖ ਲੱਖ ਸ਼ੁਕਰ ਹੈ, ਮੈਂ ਤੇ ਬਾਹਰੋਂ ਹੀ ਲੋਕਾਂ ਦੀ ਚਮਕ ਦਮਕ ਵੇਖ ਕੇ ਦਿਨ ਰਾਤ ਤੇਰੇ ਨਾਲ ਸ਼ਿਕਾਇਤਾਂ ਕਰਦਾ ਰਹਿੰਦਾ ਸੀ। ਮੈਂ ਤੇ ਲੋਕਾਂ ਦੇ ਵੱਡੇ ਵੱਡੇ ਮਹਿਲ ਵੇਖ ਕੇ ਐਵੇਂ ਹੀ ਆਪਣੀ ਝੋਪੜੀ ਨੂੰ ਨਿੰਦਦਾ ਰਹਿੰਦਾ ਸੀ। ਨਹੀਂ, ਮੇਰੀ ਝੋਪੜੀ 'ਚ ਰਹਿਣ ਦਾ ਆਪਣਾ ਹੀ ਆਨੰਦ ਹੈ, ਇਹਦੇ 'ਚ ਰਹਿਣ ਦਾ ਆਪਣਾ ਹੀ ਸੁੱਖ ਹੈ। ਜੇ ਉਹਨਾਂ 'ਚ ਰਹਿਣਾ ਹੈ ਤੇ ਫਿਰ ਵੇਖਿਆ ਨਾ 5-5 ਪੰਡਾਂ ਇੱਕ ਗੱਡੇ ਤੇ ਲੱਦੀਆਂ ਹੋਈਆਂ ਸਨ। ਨਹੀਂ ਚਾਹੀਦੀਆਂ ਮੈਨੂੰ ਉਹ ਦੁੱਖਾਂ ਦੀਆਂ ਪੰਡਾਂ, ਨਹੀਂ ਚਾਹੀਦੀਆਂ ਮੈਨੂੰ ਉਹ ਚਿੰਤਾਵਾਂ ਦੀਆਂ ਪੰਡਾਂ। ਮੈਨੂੰ ਇਹ ਛੋਟਾ ਜਿਹਾ ਇਹ ਝੋਲਾ ਜਿਹਦੇ 'ਚ ਛੋਟੇ ਮੋਟੇ ਮੇਰੇ ਦੁੱਖ ਨੇ, ਛੋਟੀਆਂ ਮੋਟੀਆਂ ਮੇਰੀਆਂ ਜਿਹੜੀਆਂ ਚਿੰਤਾਵਾਂ ਨੇ, ਮੈਂ ਤੇ ਇਹਦੇ ਵਿੱਚ ਹੀ ਖੁਸ਼ ਹਾਂ। ਫਕੀਰ ਸੁਪਨੇ ਤੋਂ ਜਾਗਿਆ ਔਰ ਉਸ ਦਿਨ ਉਹਨੇ ਫਿਰ ਰੱਬ ਦਾ ਸ਼ੁਕਰ ਕੀਤਾ ਕਿ ਮੈਂ ਤੇ ਐਵੇਂ ਦਿਨ ਰਾਤ ਦੁਖੀ ਹੁੰਦਾ ਰਹਿੰਦਾ ਸੀ, ਪਛਤਾਉਂਦਾ ਰਹਿੰਦਾ ਸੀ ਕਿ ਮੇਰਾ ਦੁੱਖ ਬੜਾ ਵੱਡਾ ਹੈ, ਮੇਰੀ ਚਿੰਤਾ ਬੜੀ ਵੱਡੀ ਹੈ। ਪਰ ਨਹੀਂ, ਦੁਨੀਆ ਦੇ ਵਿੱਚ ਲੋਕਾਂ ਦੇ ਵੱਡੇ ਵੱਡੇ ਦੁੱਖ ਨੇ, ਜਿਨ੍ਹਾਂ ਸਾਹਮਣੇ ਮੇਰਾ ਦੁੱਖ ਤੇ ਬਿਲਕੁਲ ਛੋਟਾ ਜਿਹਾ ਹੈ। ਸੋ ਇਹਦੇ ਵਿੱਚੋਂ ਸਾਨੂੰ ਇਹ ਸਮਝਣ ਵਾਸਤੇ ਮਿਲਦਾ, ਕਈ ਵਾਰੀ ਨਾ ਅਸੀਂ ਵੀ ਇਹੀ ਸੋਚਦੇ ਹਾਂ ਕਿ ਮੇਰਾ ਦੁੱਖ ਬੜਾ ਵੱਡਾ ਹੈ, ਮੇਰੀ ਚਿੰਤਾ ਬੜੀ ਵੱਡੀ ਹੈ, ਮੈਂ ਸਾਰਿਆਂ ਤੋਂ ਜ਼ਿਆਦਾ ਦੁਖੀ ਹਾਂ, ਮੈਂ ਸਾਰਿਆਂ ਤੋਂ ਜ਼ਿਆਦਾ ਪਰੇਸ਼ਾਨ ਹਾਂ। ਦਿਨ ਰਾਤ ਅਸੀਂ ਇਹੀ ਸੋਚਦੇ ਰਹਿੰਦੇ ਹਾਂ ਔਰ ਇਹ ਸੋਚ ਕੇ ਨਾ ਫਿਰ ਸਾਡੇ ਅੰਦਰ ਜਿਹੜਾ ਥਾਟ ਪ੍ਰੋਸੈਸ ਹੈ, ਜਿਹੜਾ ਵਿਚਾਰਾਂ ਦਾ ਅੰਦਰ ਪੈਟਰਨ ਚੱਲਦਾ ਹੈ, ਉਹ ਇਸ ਤਰ੍ਹਾਂ ਦਿਨ ਰਾਤ ਚੱਲਣ ਲੱਗ ਜਾਂਦਾ ਹੈ। ਇੱਕ ਸੁਭਾਅ ਹੀ ਬਣ ਜਾਂਦਾ ਹੈ, ਆਦਤ ਹੀ ਬਣ ਜਾਂਦੀ ਹੈ ਦਿਨ ਰਾਤ ਦੁਖੀ ਰਹਿਣ ਦੀ। ਬੰਦਾ ਫਿਰ ਦਿਨ ਰਾਤ ਹੀ ਕਲਪਦਾ ਰਹਿੰਦਾ ਹੈ। ਤੁਸੀਂ ਵੇਖਦੇ ਨਾ ਕਈ ਵਾਰੀ ਬਹੁਤ ਸਾਰੇ ਬੰਦੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਬੜਾ ਕੁਛ ਦਿੱਤਾ ਹੁੰਦਾ ਹੈ, ਪਰ ਉਹਨਾਂ ਨੂੰ ਤੁਸੀਂ ਕਦੀ ਪੁੱਛ ਲਓ ਤੇ ਉਹਨਾਂ ਦਾ ਜਵਾਬ ਇਹੀ ਹੁੰਦਾ ਵੀ ਹਾਏ ਮਰ ਗਏ,
ਬੜੇ ਦੁਖੀ ਜੀ, ਬੜੇ ਪਰੇਸ਼ਾਨ। ਉਹਨਾਂ ਦੀ ਜ਼ੁਬਾਨ 'ਚੋਂ ਨਾ ਇਹੀ ਸ਼ਬਦ ਨਿਕਲਦਾ ਹੈ। ਕਈ ਇਸ ਤਰ੍ਹਾਂ ਦੇ ਸੱਜਣ ਹੁੰਦੇ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਬੜਾ ਕੁਝ ਦਿੱਤਾ ਹੁੰਦਾ ਹੈ, ਉਹ ਆਪਣੀ ਚਿੰਤਾ 'ਚ ਹੀ ਦਿਨ ਰਾਤ ਡੁੱਬੇ ਰਹਿੰਦੇ ਨੇ, ਉਹ ਆਪਣੇ ਖਿਆਲਾਂ 'ਚ ਹੀ ਗੁਆਚੇ ਰਹਿੰਦੇ ਨੇ। ਸੋ ਇਹ ਇੱਕ ਅੰਦਰ ਜਿਹੜੀ ਆ ਦੁਖੀ ਰਹਿਣ ਦੀ ਆਦਤ ਬਣ ਜਾਂਦੀ ਹੈ, ਚਿੰਤਾ 'ਚ ਰਹਿਣ ਦੀ ਆਦਤ ਬਣ ਜਾਂਦੀ ਹੈ। ਇਹਨੂੰ ਅਸੀਂ ਨਾ ਇੱਕ ਸੌਖੇ ਤਰੀਕੇ ਨਾਲ ਸਮਝ ਸਕਦੇ ਹਾਂ। ਤੁਸੀਂ ਵੇਖਦੇ ਹੋ ਨਾ, ਜਿਵੇਂ ਕਈ ਵਾਰੀ ਪਿੰਡਾਂ 'ਚ ਜਾਂ ਖੇਤਾਂ 'ਚ ਪੈਲੀਆਂ 'ਚ ਕੱਚੇ ਰਾਹ ਹੁੰਦੇ ਨੇ, ਕੱਚੇ ਰਸਤੇ। ਜਦੋਂ ਮੀਂਹ ਪੈਂਦਾ ਤੇ ਉਹਦੇ 'ਚ ਨਾ ਇੱਕ ਗੈਲ ਬਣ ਜਾਂਦੀ ਹੈ। ਮੰਨ ਲਓ ਜਿੱਥੋਂ ਕੋਈ ਟਰੈਕਟਰ ਲੰਘ ਗਿਆ, ਕੋਈ ਰੇਹੜੀ ਲੰਘ ਗਈ, ਕੋਈ ਚੀਜ਼ ਲੰਘ ਗਈ, ਉੱਥੋਂ ਸਾਧਨ ਲੰਘ ਗਿਆ ਕੋਈ, ਤੇ ਉੱਥੇ ਗੈਲ ਪੈ ਜਾਂਦੀ ਹੈ, ਇੱਕ ਪੱਕੀ ਗੈਲ। ਮੀਂਹ ਨਾਲ ਚਿੱਕੜ ਨਾਲ ਇੱਕ ਗੈਲ ਪੈ ਗਈ। ਮੰਨ ਲਓ ਇੱਕ ਚੀਜ਼ ਲੰਘੀ, ਫਿਰ ਦੂਜੀ ਲੰਘੀ, ਤੀਜੀ ਲੰਘੀ, ਇੱਕ ਰਾਹ ਹੀ ਬਣ ਗਿਆ ਉੱਥੋਂ। ਤੁਸੀਂ ਚਾਹੋ ਵੀ ਨਾ ਕਈ ਵਾਰੀ ਉਸ ਗੈਲ ਤੋਂ ਮੈਂ ਥੋੜਾ ਹਟ ਕੇ ਚੱਲਾਂ, ਥੋੜਾ ਦੂਰ ਜਾਓਗੇ ਤੁਸੀਂ, ਫਿਰ ਤੁਸੀਂ ਉਸੇ ਗੈਲ 'ਚ ਹੀ ਡਿੱਗ ਪੈਣਾ, ਕਿਉਂਕਿ ਉਹ ਰਸਤਾ ਬਣ ਚੁੱਕਿਆ ਅੰਦਰ, ਇੱਕ ਰਾਹ ਬਣ ਚੁੱਕਿਆ ਅੰਦਰ। ਬਸ ਇਸੇ ਤਰ੍ਹਾਂ ਹੀ ਸਾਡਾ ਮਨ ਹੈ, ਸਾਡਾ ਮਾਈਂਡ ਹੈ। ਇਹਦੇ ਤੇ ਵੀ ਨਾ ਸੋਚ ਕੇ ਇੱਕ ਗੈਲ ਬਣ ਜਾਂਦੀ ਹੈ, ਇੱਕ ਥਾਟ ਪੈਟਰਨ ਬਣ ਜਾਂਦਾ ਹੈ। ਅਸੀਂ ਉਸ ਪੈਟਰਨ ਦੇ ਅੰਦਰ ਹੀ ਸੋਚਦੇ ਹਾਂ, ਉਹਦੇ ਤੋਂ ਬਾਹਰ ਹੋ ਹੀ ਨਹੀਂ ਪਾਉਂਦੇ। ਜੇ ਕੋਈ ਬੰਦਾ ਬੜਾ ਜ਼ਿਆਦਾ ਦੁਖੀ ਰਹਿੰਦਾ ਹੈ, ਚਿੰਤਾ 'ਚ ਰਹਿੰਦਾ ਹੈ, ਜੇ ਉਹਨੂੰ ਉਹਦੇ ਪਰਿਵਾਰ ਵਾਲੇ ਸਮਝਾ ਵੀ ਲੈਣ, ਕੋਈ ਸਮਝਾ ਵੀ ਲਵੇ ਬਈ ਨਹੀਂ ਚਿੰਤਾ ਨਹੀਂ ਕਰਨੀ ਚਾਹੀਦੀ, ਦੁਖੀ ਨਹੀਂ ਰਹਿਣਾ ਚਾਹੀਦਾ, ਆਨੰਦ 'ਚ ਰਹਿਣਾ ਚਾਹੀਦਾ, ਸੁੱਖ 'ਚ ਰਹਿਣਾ ਚਾਹੀਦਾ, ਉਹ ਥੋੜਾ ਟਾਈਮ ਤੇ ਰਹੇਗਾ। ਮੰਨ ਲਓ ਤੇ ਇੰਜ ਹੋ ਗਿਆ ਨਾ ਵੀ ਗੈਲ ਤੋਂ ਥੋੜਾ ਟਾਈਮ ਤੇ ਬਾਹਰ ਚੱਲੇਗਾ, ਪਰ ਕੀ ਹੋਣਾ, ਥੋੜੇ ਟਾਈਮ ਬਾਅਦ ਉਹ ਟਾਇਰ ਜਿਹੜੇ ਨੇ ਹੌਲੀ ਹੌਲੀ ਡਿੱਗਣੇ ਉਹ ਗੈਲ ਦੇ ਵਿੱਚ ਹੀ ਨੇ। ਉਹ ਬੰਦਾ 1-2 ਘੰਟਾ ਕੱਢੇਗਾ, ਜਿਹੜਾ ਥੋੜਾ ਬਹੁਤਾ ਉਹਨੂੰ ਮੋਟੀਵੇਸ਼ਨ ਮਿਲਿਆ ਸੀ, ਉਹ ਘੁੰਮ ਫਿਰ ਕੇ ਉਸੇ ਗੈਲ 'ਚ ਹੀ ਡਿੱਗੇਗਾ ਆ ਕੇ, ਉਹਨੇ ਉਸੇ ਵਿਚਾਰਾਂ ਦੇ ਵਿੱਚ ਹੀ ਡਿੱਗ ਪੈਣਾ, ਕਿਉਂਕਿ ਅੰਦਰ ਜਿਹੜੇ ਬਲੀਫ ਪੱਕੇ ਬਣੇ ਹੋਏ ਨੇ, ਧਾਰਨਾਵਾਂ ਪੱਕੀਆਂ ਬਣੀਆਂ ਹੋਈਆਂ ਨੇ, ਮਨ ਵਿੱਚ ਜਿਹੜਾ ਇੱਕ ਪੱਕਾ ਰਾਹ ਸੋਚਣ ਦਾ ਬਣਿਆ ਹੋਇਆ ਹੈ, ਉਹਦੇ 'ਚੋਂ ਬਾਹਰ ਨਿਕਲਣਾ ਬੜਾ ਔਖਾ ਹੈ, ਉਹਨੂੰ ਤੋੜਨਾ ਪੈਣਾ, ਉਹਦੇ 'ਚੋਂ ਬਾਹਰ ਹੋਣਾ ਪੈਣਾ। ਇੱਕ ਨੁਕਤਾ ਅਸੀਂ ਵਰਤ ਸਕਦੇ ਹਾਂ ਰੋਜ਼, ਜਦੋਂ ਤੁਸੀਂ ਸਵੇਰੇ ਉੱਠਦੇ ਹੋ ਨਾ ਅੰਮ੍ਰਿਤ ਵੇਲੇ, ਮੰਨ ਲਓ ਨਿਤਨੇਮ ਕਰਨ ਤੋਂ ਪਹਿਲਾਂ ਜਾਂ ਨਿਤਨੇਮ ਕਰਨ ਤੋਂ ਬਾਅਦ ਵੀ ਅਸੀਂ ਕਰ ਸਕਦੇ ਹਾਂ ਇਸ ਤਰ੍ਹਾਂ। ਚੌਂਕੜਾ ਮਾਰ ਲਓ, ਅੱਖਾਂ ਬੰਦ ਕਰ ਲਓ, ਇੱਕ ਇੱਕ ਚੀਜ਼ ਜੋ ਤੁਹਾਨੂੰ ਰੱਬ ਨੇ ਦਿੱਤੀ ਹੈ, ਵਾਹਿਗੁਰੂ ਨੇ ਦਿੱਤੀ ਹੈ, ਉਹਦੇ ਲਈ ਉਹਦਾ ਸ਼ੁਕਰ ਕਰੋ। ਸਭ ਤੋਂ ਪਹਿਲਾਂ ਤੇ ਆਪਣੇ ਸਰੀਰ ਤੋਂ ਹੀ ਕਰ ਲਓ। ਜਿਹੜਾ ਇਹ ਸਰੀਰ ਹੈ, ਸਭ ਤੋਂ ਵੱਡੀ ਦਾਤ ਤੇ ਇਹ ਸਰੀਰ ਹੀ ਹੈ ਨਾ। ਕਰਮੀ ਆਵੈ ਕੱਪੜਾ ਨਦਰੀ ਮੂਖ ਦੁਆਰ, ਸਭ ਤੋਂ ਵੱਡੀ ਦਾਤ, ਉਹਦੀ ਬਖਸ਼ਿਸ਼ ਜਿਹੜੀ ਹੈ, ਉਹ ਇਹ ਸਰੀਰ ਹੀ ਪ੍ਰਮਾਤਮਾ ਨੇ ਦਿੱਤਾ ਹੈ। ਅੱਖਾਂ ਲਈ ਧੰਨਵਾਦ ਕਰੋ, ਕੰਨਾਂ ਲਈ ਧੰਨਵਾਦ ਕਰੋ, ਜ਼ੁਬਾਨ ਲਈ ਧੰਨਵਾਦ ਕਰੋ, ਸਰੀਰ ਲਈ ਧੰਨਵਾਦ ਕਰੋ, ਪੂਰੇ ਸਰੀਰ ਲਈ। ਕਿਉਂਕਿ ਬਹੁਤ ਸਾਰੇ ਲੋਕ ਉਹ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਕਿਸੇ ਨੂੰ ਕੋਈ ਅੰਗ ਨਹੀਂ ਦਿੱਤਾ, ਕਿਸੇ ਨੂੰ ਕੋਈ ਅੰਗ ਨਹੀਂ ਦਿੱਤਾ। ਫਿਰ ਇੱਥੇ ਇੱਕ ਸਵਾਲ ਵੀ ਪੈਦਾ ਹੋਏਗਾ, ਕਿਉਂਕਿ ਕਈ ਸੱਜਣ ਵਿੱਚੋਂ ਇਹ ਸੋਚਣਗੇ ਵੀ ਚਲੋ ਜਿਹਨੂੰ ਤੇ ਰੱਬ ਨੇ ਅੰਗ ਦਿੱਤੇ ਆ, ਸਰੀਰ ਦਿੱਤਾ, ਉਹ ਤੇ ਧੰਨਵਾਦ ਕਰ ਲਏਗਾ, ਪਰ ਜਿਨ੍ਹਾਂ ਨੂੰ, ਕਈਆਂ ਨੂੰ ਵਿਚਾਰਿਆਂ ਨੂੰ ਅੱਖਾਂ ਨਹੀਂ ਰੱਬ ਨੇ ਦਿੱਤੀਆਂ, ਕਈਆਂ ਦੇ ਹੱਥ ਸਲਾਮਤ ਨਹੀਂ ਹੁੰਦੇ, ਉਹ ਕਿਵੇਂ ਧੰਨਵਾਦ ਕਰਨਗੇ? ਉਹਦੇ ਤੇ ਵੀ ਅਸੀਂ ਗੱਲ ਕਰਾਂਗੇ। ਸਰੀਰ ਲਈ ਧੰਨਵਾਦ ਕਰੋ, ਫਿਰ ਉਸ ਤੋਂ ਬਾਅਦ ਆਪਣੇ ਪਰਿਵਾਰ ਲਈ ਧੰਨਵਾਦ ਕਰੋ, ਮਾਂ ਪਿਓ ਲਈ ਧੰਨਵਾਦ ਕਰੋ, ਬੱਚਿਆਂ ਲਈ ਧੰਨਵਾਦ ਕਰੋ, ਜਿਹੜੇ ਤੁਸੀਂ ਘਰ 'ਚ ਰਹਿੰਦੇ ਹੋ, ਜਿਵੇਂ ਦਾ ਵੀ ਹੈ, ਚਾਹੇ ਉਹ ਝੋਪੜੀ ਹੈ ਇੱਕ, ਉਹਦੇ ਲਈ ਵੀ ਧੰਨਵਾਦ ਕਰੋ। ਜੋ ਕੁਝ ਤੁਹਾਨੂੰ ਰੱਬ ਨੇ ਦਿੱਤਾ ਹੈ ਉਹਦੇ ਲਈ ਧੰਨਵਾਦ ਕਰੋ। ਇਹ ਹੈ ਸ਼ੁਕਰ ਕਰਨਾ, ਇਹ ਹੈ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ। ਇੱਕ ਨਾ ਪੂਰੀ ਲਿਸਟ ਬਣਾ ਲਓ ਆਪਣੇ ਅੰਦਰ, ਇੱਕ ਇੱਕ ਚੀਜ਼ ਲਈ ਆਪਣੇ ਅੰਦਰ ਰਿਪੀਟ ਕਰੋ। ਕਿਵੇਂ ਰਿਪੀਟ ਕਰਨਾ ਹੈ? ਵਾਹਿਗੁਰੂ ਜੀ, ਤੁਸੀਂ ਮੈਨੂੰ ਅੱਖਾਂ ਦਿੱਤੀਆਂ, ਇਹਦੇ ਲਈ ਤੁਹਾਡਾ ਧੰਨਵਾਦ। ਤੁਸੀਂ ਮੈਨੂੰ ਕੰਨ ਦਿੱਤੇ, ਇਹਦੇ ਲਈ ਤੁਹਾਡਾ ਧੰਨਵਾਦ। ਮੈਂ ਬੋਲ ਸਕਦਾ, ਵਾਹਿਗੁਰੂ ਜੀ, ਇਹਦੇ ਲਈ ਧੰਨਵਾਦ। ਤੁਸੀਂ ਪਰਿਵਾਰ ਦਿੱਤਾ, ਇਹਦੇ ਲਈ ਧੰਨਵਾਦ। ਮਹਾਰਾਜ ਜੀ, ਤੁਸੀਂ ਮੈਨੂੰ ਗੁਜ਼ਾਰੇ ਲਈ ਕੁਝ ਧਨ ਦਿੱਤਾ, ਕੋਈ ਸਾਧਨ ਦਿੱਤਾ, ਕੋਈ ਰੋਜ਼ਗਾਰ ਦਿੱਤਾ, ਉਹਦੇ ਲਈ ਧੰਨਵਾਦ। ਤੁਸੀਂ ਸਮਾਜ ਵਿੱਚ ਥੋੜ੍ਹੀ ਬਹੁਤੀ ਜਿੰਨੀ ਇੱਜ਼ਤ ਵਡਿਆਈ ਹੈ ਉਹ ਦਿੱਤੀ, ਉਹਦੇ ਲਈ ਧੰਨਵਾਦ। ਕੱਲੀ ਕੱਲੀ ਚੀਜ਼ ਲਈ ਧੰਨਵਾਦ ਕਰੋ। ਉਹ ਜਿਹੜੀ ਪੂਰੀ ਲਿਸਟ ਹੈ ਇਹਨਾਂ ਨੂੰ ਆਪਣੇ ਅੰਦਰ ਰਿਪੀਟ ਕਰੋ, ਹਰ ਰੋਜ਼ ਰਿਪੀਟ ਕਰੋ। ਹੁਣ ਜਦੋਂ ਤੁਸੀਂ ਇਹ ਕੋਈ 5-7 ਮਿੰਟ ਦੇ ਅੰਦਰ ਅੰਦਰ ਕੱਲੀ ਕੱਲੀ ਚੀਜ਼ ਲਈ ਸ਼ੁਕਰ ਕਰ ਲੋਗੇ ਨਾ,
ਤੁਹਾਡਾ ਮਨ ਆਨੰਦ ਨਾਲ ਭਰ ਜਾਏਗਾ, ਤੁਸੀਂ ਚੜ੍ਹਦੀ ਕਲਾ 'ਚ ਆ ਜਾਓਗੇ। ਹੁਣ ਤੁਸੀਂ ਜਦੋਂ ਸਾਰਾ ਦਿਨ ਵਿਚਰੋਗੇ ਨਾ ਸਮਾਜ ਵਿੱਚ, ਪਰਿਵਾਰ ਬਾਹਰ, ਘਰ ਤੋਂ ਬਾਹਰ ਜਦੋਂ ਵਿਚਰੋਗੇ ਲੋਕਾਂ 'ਚ, ਤੁਹਾਡਾ ਮਨ ਆਨੰਦ 'ਚ ਰਹੇਗਾ, ਤੁਹਾਨੂੰ ਦੂਜੇ ਕਿਸੇ ਦੀ ਚੀਜ਼ ਪ੍ਰਭਾਵਿਤ ਨਹੀਂ ਕਰ ਪਾਏਗੀ। ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਪੂਰੀ ਲਿਸਟ ਜਿਹੜੀ ਆ ਰਿਪੀਟ ਕਰੋ, ਕੱਲੀ ਕੱਲੀ ਚੀਜ਼ ਲਈ ਪ੍ਰਮਾਤਮਾ ਦਾ ਸ਼ੁਕਰ ਕਰੋ। ਫਿਰ ਅਗਲੇ ਦਿਨ ਵੀ ਇਸੇ ਤਰ੍ਹਾਂ ਕਰੋ। ਹੁਣ ਇਹ 1-2 ਦਿਨ ਕਰਨ ਨਾਲ ਗੱਲ ਨਹੀਂ ਬਣਨੀ, ਕਿਉਂਕਿ ਮੰਨ ਲਓ ਅਸੀਂ ਸਵੇਰੇ ਸਵੇਰੇ ਸ਼ੁਕਰ ਕਰ ਵੀ ਲਿਆ, 1-2 ਘੰਟਾ ਅਸੀਂ ਚੜ੍ਹਦੀ ਕਲਾ 'ਚ ਰਵਾਂਗੇ, ਫਿਰ ਜਿਹੜਾ ਉਹ ਪਿੱਛੇ ਜਿਹੜੇ ਵਿਚਾਰ ਰੋਜ਼ ਚੱਲਦੇ ਨੇ, ਜਿਹੜੀ ਅੰਦਰ ਹੈਬਿਟ ਬਣੀ ਹੋਈ ਹੈ, ਸੋਚਣ ਦੀ ਆਦਤ ਬਣੀ ਹੋਈ ਹੈ, ਦੁਖੀ ਰਹਿਣ ਦੀ, ਮੈਨੂੰ ਆਹ ਵੀ ਚੀਜ਼ ਨਹੀਂ ਮਿਲੀ, ਮੈਨੂੰ ਆਹ ਵੀ ਚੀਜ਼ ਨਹੀਂ ਮਿਲੀ, ਉਹ ਵਿਚਾਰਾਂ ਨੇ ਫਿਰ ਆ ਕੇ ਪ੍ਰਭਾਵ ਪਾਉਣਾ ਹੈ, ਫਿਰ ਉਹਨਾਂ ਨੇ ਦਰਵਾਜ਼ਾ ਖੜਕਾਉਣਾ ਹੈ। ਪਰ ਜਦੋਂ ਅਸੀਂ ਰੋਜ਼-ਰੋਜ਼ ਕਰਾਂਗੇ ਨਾ, ਤੁਸੀਂ ਲਗਾਤਾਰ ਕਰਦੇ ਜਾਓਗੇ ਨਾ, ਮੰਨ ਲਓ 1 ਹਫ਼ਤਾ ਕਰ ਲਿਆ, ਫਿਰ 2 ਹਫ਼ਤੇ ਰੱਬ ਦਾ ਸ਼ੁਕਰ ਇਸੇ ਤਰ੍ਹਾਂ ਕੀਤਾ, ਹੁਣ ਤੁਹਾਡੇ ਅੰਦਰ ਜਿਹੜਾ ਥਾਟ ਪ੍ਰੋਸੈਸ ਹੈ ਨਾ, ਜਿਹੜਾ ਵਿਚਾਰਾਂ ਦਾ ਪੈਟਰਨ ਹੈ ਪੂਰਾ, ਉਹ ਟੁੱਟਣਾ ਸ਼ੁਰੂ ਹੋ ਜਾਏਗਾ। ਔਰ ਜਿਹੜੇ ਨਵੇਂ ਵਿਚਾਰ ਨੇ, ਇਹ ਬਲੀਫ ਜਿਹੜੇ ਨੇ, ਇਹ ਤੁਹਾਡੇ ਅੰਦਰ ਵਸਣੇ ਸ਼ੁਰੂ ਹੋ ਜਾਣਗੇ। ਹੁਣ ਅੰਦਰ ਪੋਜ਼ਿਟਿਵ ਵਿਚਾਰ ਆਉਣੇ ਸ਼ੁਰੂ ਹੋ ਜਾਣਗੇ। ਜਦੋਂ ਤੁਸੀਂ 10-15 ਦਿਨ ਇਸ ਤਰ੍ਹਾਂ ਕਰ ਲਓਗੇ ਨਾ, ਮੰਨ ਲਓ ਕੋਈ ਵਿਚਾਰ ਤੁਹਾਡੇ ਅੰਦਰ ਆ ਗਿਆ ਨੈਗੇਟਿਵ, ਜਿਹਨੇ ਆ ਕੇ ਦਰਵਾਜ਼ਾ ਖੜਕਾਇਆ ਵੀ ਤੈਨੂੰ ਤੇ ਰੱਬ ਨੇ ਆਹ ਚੀਜ਼ ਨਹੀਂ ਦਿੱਤੀ, ਵਿਚਾਰ ਪੈਦਾ ਹੋ ਗਿਆ, ਕਿਉਂਕਿ ਅਸੀਂ ਰੋਕ ਤੇ ਸਕਦੇ ਨਹੀਂ। ਜਿਹੜੇ ਅੰਦਰ ਦੇ ਵਿਚਾਰ ਨੇ ਨਾ, ਇਹਨਾਂ ਨੂੰ ਡਿਲੀਟ ਨਹੀਂ ਕੀਤਾ ਜਾ ਸਕਦਾ। ਬਲੀਫ ਜਿਹੜਾ, ਉਹਨੂੰ ਅਸੀਂ ਪੂਰੀ ਤਰ੍ਹਾਂ ਖਤਮ ਨਹੀਂ ਕਰ ਸਕਦੇ। ਬਸ ਜਿਹੜੀ ਉਹਦੀ ਊਰਜਾ ਹੈ ਨਾ, ਤਾਕਤ ਹੈ, ਉਹ ਅਸੀਂ ਕੱਢ ਸਕਦੇ ਹਾਂ। ਉਹ ਖਤਮ ਨਹੀਂ ਹੋ ਸਕਦੀ, ਕਦੇ ਵੀ ਖਤਮ ਨਹੀਂ ਹੋ ਸਕਦੀ। ਜਿਵੇਂ ਮੰਨ ਲਓ ਇੱਕ ਉਦਾਹਰਨ ਤੋਂ ਸਮਝਦੇ ਹਾਂ ਵੀ ਛੋਟਾ ਬੱਚਾ ਹੈ, ਉਹਦੀ ਮਾਂ ਉਹਨੂੰ ਡਰਾਉਂਦੀ ਹੈ ਵੀ ਸੌਂ ਜਾ, ਜਾਂ ਘਰ ਤੋਂ ਬਾਹਰ ਨਾ ਜਾਈਂ, ਹਨੇਰੇ ਵਾਲੀ ਮਾਂ ਆ ਜਾਏਗੀ ਤੇ ਤੈਨੂੰ ਫੜ ਕੇ ਲੈ ਜਾਏਗੀ। ਹਨੇਰੇ ਦੀ ਮਾਂ ਆ ਜਾਏਗੀ, ਕੋਈ ਹਨੇਰੇ ਦੀ ਮਾਂ ਹੁੰਦੀ ਨਹੀਂ। ਇੱਕ ਮਤਲਬ ਬੱਚੇ ਨੂੰ ਡਰਾਉਣ ਵਾਸਤੇ ਉਹਦੀ ਮਾਂ ਜਾਂ ਉਹਦਾ ਪਿਓ ਇਹ ਗੱਲ ਕਹਿੰਦਾ, ਜਾਂ ਸਾਨੂੰ ਵੀ ਸਾਡੇ ਮਾਂ ਪਿਓ ਬਚਪਨ ਛੋਟੇ ਹੁੰਦੇ ਆ ਕਹਿੰਦੇ ਹੋਣਗੇ ਵੀ ਹਨੇਰੇ ਦੀ ਮਾਂ ਆ ਜਾਏਗੀ, ਤੈਨੂੰ ਚੁੱਕ ਕੇ ਲੈ ਜਾਏਗੀ, ਅੰਦਰ ਆ ਜਾ, ਘਰ ਆ ਜਾ, ਜਾਂ ਅੰਦਰ ਜਾ ਕੇ ਆਰਾਮ ਕਰ ਲੈ, ਸੌਂ ਜਾ। ਮਤਲਬ ਬੱਚੇ ਨੂੰ ਡਰਾਇਆ ਜਾਂਦਾ ਤੇ ਬੱਚਾ ਡਰ ਜਾਂਦਾ, ਕਿਉਂਕਿ ਉਹ ਸੋਚਦਾ ਵੀ ਸੱਚਮੁੱਚ ਕੋਈ ਹਨੇਰੇ ਦੀ ਮਾਂ ਹੋਣੀ ਹੈ ਜਿਹੜੀ ਮੈਨੂੰ ਚੁੱਕ ਕੇ ਲੈ ਜਾਏਗੀ। ਬੱਚਾ ਇਹ ਗੱਲ ਸੁਣ ਕੇ ਡਰ ਜਾਂਦਾ ਹੈ, ਜੋ ਮਾਂ ਕਹਿੰਦੀ ਹੈ ਉਹ ਗੱਲ ਮੰਨ ਲੈਂਦਾ। ਉਹਦੇ ਅੰਦਰ ਇੱਕ ਬਲੀਫ ਪੈਦਾ ਹੋ ਗਿਆ ਨਾ ਵੀ ਕੋਈ ਹਨੇਰੇ ਦੀ ਮਾਂ ਹੁੰਦੀ ਹੈ, ਇੱਕ ਵਿਸ਼ਵਾਸ ਪੈਦਾ ਹੋ ਗਿਆ। ਕੋਈ ਹਨੇਰੇ ਦੀ ਮਾਂ ਨਹੀਂ ਹੁੰਦੀ, ਕੋਈ ਹੈ ਨਹੀਂ ਹਨੇਰੇ ਦੀ ਮਾਂ, ਪਰ ਬੱਚੇ ਦੇ ਅੰਦਰ ਤੇ ਇੱਕ ਬਲੀਫ ਬਣ ਗਿਆ, ਇੱਕ ਵਿਸ਼ਵਾਸ ਬਣ ਗਿਆ ਕਿ ਹਨੇਰੇ ਦੀ ਮਾਂ ਹੁੰਦੀ ਹੈ। ਹੁਣ ਉਹ ਬੱਚਾ ਜਦੋਂ ਉਹਦੇ ਅੰਦਰ ਉਹ ਮਾਂ ਰਿਪੀਟ ਕਰਦੀ ਹੈ ਗੱਲ, ਤੇ ਉਹ ਵਿਸ਼ਵਾਸ ਜਿਹੜਾ ਬਲੀਫ ਅੰਦਰ ਹੈ ਉਹਦੇ ਵੀ ਕੋਈ ਹਨੇਰੇ ਦੀ ਮਾਂ ਹੈ, ਉਹ ਆ ਜਾਂਦੀ ਹੈ, ਬੱਚਿਆਂ ਨੂੰ ਚੁੱਕ ਕੇ ਲੈ ਜਾਂਦੀ, ਤੇ ਬੱਚਾ ਸੁਣ ਕੇ ਡਰ ਜਾਂਦਾ ਕਿਉਂਕਿ ਉਸ ਗੱਲ ਤੇ ਵਿਸ਼ਵਾਸ ਕਰਦਾ ਹੈ। ਹੁਣ ਜਦੋਂ ਬੱਚਾ ਵੱਡਾ ਹੋ ਜਾਏਗਾ, ਜਦੋਂ ਮੰਨ ਲਓ 20-22 ਸਾਲ ਦਾ ਹੋ ਗਿਆ, ਤੇ ਹੁਣ 20 ਸਾਲ ਦੇ ਬੱਚੇ ਨੂੰ ਮਾਂ ਫਿਰ ਕਵੇ ਜੋ ਬਚਪਨ 'ਚ ਕਹਿੰਦੀ ਹੁੰਦੀ ਸੀ ਵੀ ਸੌਂ ਜਾ ਚੁੱਪ ਕਰਕੇ, ਹਨੇਰੇ ਦੀ ਮਾਂ ਆ ਜਾਏਗੀ, ਕਿ ਉਹ 20 ਸਾਲ ਦਾ ਬੱਚਾ ਡਰੇਗਾ? ਉਹ ਹੱਸਣ ਲੱਗ ਜਾਏਗਾ ਵੀ ਮਾਂ ਕਿਵੇਂ ਦੀਆਂ ਗੱਲਾਂ ਕਰਦੀ ਹੈ, ਕੋਈ ਹਨੇਰੇ ਦੀ ਮਾਂ ਵੀ ਹੁੰਦੀ ਹੈ, ਇਹ ਤੇ ਬਚਪਨ 'ਚ ਤੂੰ ਕਹਿੰਦੀ ਹੁੰਦੀ ਸੈਂ, ਇਹ ਤੇ ਮੈਨੂੰ ਡਰਾਉਣ ਵਾਸਤੇ ਗੱਲ ਝੂਠ ਹੈ। ਹੁਣ ਇਹ ਜਿਹੜਾ ਬਲੀਫ ਸੀ ਨਾ ਉਸ ਬੱਚੇ ਦਾ, ਵਿਸ਼ਵਾਸ ਸੀ, ਅੱਜ ਉਹ 20 ਸਾਲ ਦਾ ਹੋ ਗਿਆ। ਹੁਣ ਉਹ ਗੱਲ ਤੇ ਉਹਨੂੰ ਯਾਦ ਹੈ ਵੀ ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ ਹਨੇਰੇ ਦੀ ਮਾਂ ਆਉਂਦੀ ਹੈ ਤੇ ਉਹ ਬੱਚਿਆਂ ਨੂੰ ਚੁੱਕ ਕੇ ਲੈ ਜਾਂਦੀ ਹੈ। ਯਾਦ ਤੇ ਹੈ, ਉਹ ਅੰਦਰ ਮਾਈਂਡ 'ਚ ਪਿਆ ਤੇ ਹੋਇਆ, ਉਹ ਸਬਕੌਂਸ਼ੀਅਸ ਮਾਈਂਡ ਦੇ ਅੰਦਰ ਤੇ ਹੈ, ਪਰ ਹੁਣ ਉਹ 20 ਸਾਲ ਦੇ ਬੱਚੇ ਨੂੰ ਪ੍ਰਭਾਵਿਤ ਨਹੀਂ ਕਰ ਰਿਹਾ। ਜਦੋਂ ਮਾਂ ਕਹਿੰਦੀ ਹੈ ਨਾ 20 ਸਾਲ ਦੇ ਬੱਚੇ ਨੂੰ ਵੀ ਹਨੇਰੇ ਦੀ ਮਾਂ ਆ ਜਾਏਗੀ ਤੇ ਤੈਨੂੰ ਚੁੱਕ ਕੇ ਲੈ ਜਾਏਗੀ, ਹੁਣ ਉਹ 20 ਸਾਲ ਦਾ ਬੱਚਾ ਜਦੋਂ ਬਚਪਨ 'ਚ ਸੁਣਦਾ ਸੀ ਤੇ ਡਰ ਜਾਂਦਾ ਸੀ, ਪਰ ਅੱਜ ਹੱਸਦਾ ਅੱਗੋਂ, ਅੱਜ ਕਹਿੰਦਾ ਵੀ ਮਾਂ ਨਹੀਂ ਝੂਠ ਬੋਲਦੀਆਂ, ਕੋਈ ਹਨੇਰੇ ਦੀ ਮਾਂ ਥੋੜਾ ਹੁੰਦੀ ਹੈ। ਹੁਣ ਉਹ ਜਿਹੜਾ ਵਿਚਾਰ ਹੈ ਮਾਂ ਦਾ, ਉਹ ਗੱਲ ਜਿਹੜੀ ਆ ਉਹ ਬੱਚੇ ਤੇ ਕੋਈ ਅਸਰ ਨਹੀਂ ਕਰ ਰਹੀ। ਕਿਉਂ? ਕਿਉਂਕਿ ਉਸ ਬਲੀਫ ਦੀ ਜਿਹੜੀ ਊਰਜਾ ਸੀ ਨਾ, ਜੋ ਬਚਪਨ 'ਚ ਉਹਨੂੰ ਇੱਕਦਮ ਡਰਾ ਦਿੰਦੀ ਸੀ, ਉਹ ਉਹਦੇ 'ਚੋਂ ਨਿਕਲ ਚੁੱਕੀ ਆ, ਖਤਮ ਹੋ ਚੁੱਕੀ ਹੈ। ਹੁਣ ਉਹ ਬੱਚੇ ਦੇ ਅੰਦਰ ਤੇ ਪਿਆ ਰਹੇਗਾ ਬਲੀਫ, ਉਹਨੂੰ ਯਾਦ ਤੇ ਰਹੇਗਾ, ਚਾਹੇ ਉਹ ਜਵਾਨ ਹੋ ਜਾਏਗਾ, 30 ਸਾਲ ਦਾ, 40 ਸਾਲ ਦਾ, 50 ਸਾਲ ਦਾ ਵੀ ਹੋ ਜਾਏਗਾ ਵੀ ਕਦੇ ਮੇਰੀ ਮਾਂ ਮੈਨੂੰ ਬਚਪਨ 'ਚ ਗੱਲ ਕਹਿ ਕੇ ਡਰਾਇਆ ਕਰਦੀ ਸੀ। ਉਹ ਕਿਤੇ ਕੋਨੇ 'ਚੋਂ ਖਿਆਲ ਯਾਦ ਦੇ ਰੂਪ ਵਿੱਚ ਪਿਆ ਤੇ ਰਹੇਗਾ, ਪਰ ਉਹਦੇ ਅੰਦਰ ਕੋਈ ਤਾਕਤ ਨਹੀਂ ਰਹੇਗੀ।
ਇਹ ਨਹੀਂ ਵੀ ਉਹ 30-40 ਸਾਲ ਦੀ ਉਮਰ ਵਿੱਚ ਉਹ ਖਿਆਲ ਫਿਰ ਉਹ ਬੰਦੇ ਨੂੰ ਡਰਾਉਣ ਲੱਗ ਜੇ ਵੀ ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ ਹਨੇਰੇ ਦੀ ਮਾਂ ਵੀ ਹੁੰਦੀ ਹੈ। ਨਹੀਂ, ਇਸੇ ਤਰ੍ਹਾਂ ਜਿਹੜੇ ਸਾਡੇ ਅੰਦਰ ਬਲੀਫ ਪਏ ਹੁੰਦੇ ਨੇ ਨਾ, ਜਿਹੜੇ ਵਿਚਾਰ ਅੰਦਰ ਘਰ ਕਰ ਜਾਂਦੇ ਨੇ, ਉਹਨਾਂ ਨੂੰ ਜਿਹੜਾ ਖਤਮ ਕਰਨ ਦਾ ਤਰੀਕਾ ਕੀ ਹੈ, ਉਹਦੇ ਬਰਾਬਰ ਸਾਨੂੰ ਪੋਜ਼ਿਟਿਵ ਵਿਚਾਰ ਲਿਆਉਣੇ ਪੈਣੇ ਨੇ। ਜਿਵੇਂ ਕੋਈ ਵਿਚਾਰ ਆਇਆ ਕਿ ਮੈਨੂੰ ਰੱਬ ਨੇ ਕੀ ਦਿੱਤਾ ਹੈ, ਮੈਂ ਬੜਾ ਦੁਖੀ ਹਾਂ, ਮੈਨੂੰ ਆਹ ਚੀਜ਼ ਨਹੀਂ ਮਿਲੀ, ਮੈਂ ਬੜਾ ਪਰੇਸ਼ਾਨ ਹਾਂ, ਤੇ ਉਸੇ ਟਾਈਮ ਹੀ ਜਿਹੜਾ ਅੰਦਰ ਵਿਚਾਰ ਜਿਹਦੇ ਲਈ ਅਸੀਂ ਰੋਜ਼ ਰੱਬ ਦਾ ਸ਼ੁਕਰ ਕਰਦੇ ਹਾਂ, ਉਹ ਵਿਚਾਰ ਅੰਦਰ ਰੋਜ਼ ਰਿਪੀਟ ਕਰ ਕਰਕੇ ਸਵੇਰੇ ਸ਼ਾਮ ਜਦੋਂ 20-25 ਦਿਨ ਮਹੀਨਾ ਹੋ ਗਿਆ, ਉਹ ਇੰਨੇ ਮਜ਼ਬੂਤ ਹੋ ਗਏ ਅੰਦਰ ਵੀ ਰੱਬ ਨੇ ਤੇ ਮੈਨੂੰ ਐਡਾ ਸੋਹਣਾ ਸਰੀਰ ਦਿੱਤਾ ਹੈ, ਵਾਹਿਗੁਰੂ ਨੇ ਤੇ ਮੈਨੂੰ ਪਰਿਵਾਰ ਦਿੱਤਾ, ਜਿਹੜੀ ਪੂਰੀ ਲਿਸਟ ਅਸੀਂ ਰੋਜ਼ ਰਿਪੀਟ ਕਰ ਰਹੇ ਹਾਂ ਆਪਣੇ ਅੰਦਰ ਹੀ। ਉਹ ਵਿਚਾਰ ਇੰਨੇ ਮਜ਼ਬੂਤ ਹੋ ਗਏ ਅੰਦਰ ਹੀ ਕਿ ਰੱਬ ਨੇ ਮੈਨੂੰ ਪਰਿਵਾਰ ਦਿੱਤਾ ਹੈ, ਮੈਨੂੰ ਰੋਜ਼ਗਾਰ ਦਿੱਤਾ ਹੈ, ਮੈਨੂੰ ਕੁਛ ਨਾ ਕੁਛ ਤੇ ਦਿੱਤਾ ਹੀ ਹੋਏਗਾ ਨਾ ਪਰਮਾਤਮਾ ਨੇ। ਹੁਣ ਉਹ ਵਿਚਾਰ ਉਸੇ ਟਾਈਮ ਖੜੇ ਹੋ ਜਾਣਗੇ ਤੇ ਉਸੇ ਟਾਈਮ ਹੀ ਉਹਨਾਂ ਨੂੰ ਬਾਹਰ ਕੱਢ ਦੇਣਗੇ ਜਾਂ ਖਤਮ ਕਰ ਦੇਣਗੇ ਜਾਂ ਰੋਕ ਦੇਣਗੇ ਵੀ ਨਹੀਂ, ਇਸ ਮਨ ਦੇ ਵਿਹੜੇ ਦੇ ਅੰਦਰ, ਇਸ ਮਾਈਂਡ ਦੇ ਅੰਦਰ ਤੁਹਾਡੇ ਲਈ ਕੋਈ ਥਾਂ ਨਹੀਂ। ਕਿਉਂਕਿ ਹੁਣ ਜਿਹੜੇ ਪੋਜ਼ਿਟਿਵ ਵਿਚਾਰ ਨੇ ਨਾ, ਰੋਜ਼ ਰਿਪੀਟ ਕਰ ਕਰਕੇ ਜਿਹੜਾ ਉਹ ਮਜ਼ਬੂਤ ਹੋ ਗਏ ਨੇ, ਔਰ ਨਵਿਆਂ ਨੂੰ ਜਿਹੜੇ ਰੋਜ਼ ਪੁਰਾਣੇ ਵਿਚਾਰ ਲਗਾਤਾਰ ਚੱਲਦੇ ਰਹਿੰਦੀ ਸੀ, ਉਹਨਾਂ ਨੂੰ ਕਮਜ਼ੋਰ ਕਰਤਾ ਹੈ। ਹੁਣ ਉਹ ਕਦੇ-ਕਦੇ ਆਉਣ ਕਰਨਗੇ, ਕਦੇ-ਕਦੇ ਨੈਗੇਟਿਵ ਵਿਚਾਰ ਆਉਣਗੇ, ਪਰ ਜਿਹੜੇ ਪੋਜ਼ਿਟਿਵ ਇੰਨੇ ਮਜ਼ਬੂਤ ਹੋਣਗੇ ਵੀ ਉਹ ਉਹਨਾਂ ਦੇ ਅਸਰ ਨੂੰ ਘੱਟ ਕਰ ਦੇਣਗੇ। ਜਿਵੇਂ ਆਪਾਂ ਪਹਿਲਾਂ ਉਦਾਹਰਨ ਦੀ ਗੱਲ ਕੀਤੀ ਸੀ ਨਾ, ਵੀ ਜਿਵੇਂ ਇੱਕ ਰਾਹ ਹੁੰਦਾ ਹੈ ਬਰਸਾਤ ਵਿੱਚ, ਕੱਚਾ ਰਾਹ, ਉਹਦੇ ਤੇ ਗੈਲ ਬਣ ਜਾਂਦੀ ਹੈ ਤੇ ਬੰਦਾ ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰੇ ਅਲੱਗ ਰਾਹ ਬਣਾ ਕੇ, ਤੇ ਉਹ ਫਿਰ ਘੁੰਮ ਫਿਰ ਕੇ ਗੈਲ 'ਚ ਡਿੱਗ ਪੈਂਦਾ। ਪਰ ਜੇ ਤੁਸੀਂ ਰੋਜ਼-ਰੋਜ਼ ਕੋਸ਼ਿਸ਼ ਕਰੋ ਨਾ, ਤੁਸੀਂ ਰੋਜ਼ ਉਸ ਰਾਹ ਤੋਂ ਲੰਘਦੇ ਹੋ, ਮੰਨ ਲਓ ਖੇਤਾਂ 'ਚ ਜਾਂਦੇ ਹੋ, ਕੋਈ ਟਰੈਕਟਰ ਲੈ ਕੇ ਜਾਂਦੇ ਹੋ, ਕੋਈ ਰੇਹੜਾ ਆਦਿਕ ਲੈ ਕੇ ਜਾਂਦੇ ਹੋ, ਤੇ ਉਹਦੇ ਤੇ ਗੈਲ ਬਣੀ ਹੋਈ ਹੈ, ਤੁਸੀਂ ਇੱਕ ਦੋ ਵਾਰੀ ਜਦੋਂ ਲੰਘਣ ਦੀ ਕੋਸ਼ਿਸ਼ ਕਰੋਗੇ ਨਵਾਂ ਰਾਹ ਬਣਾ ਕੇ, ਤੇ ਤੁਸੀਂ ਉਸੇ ਪੁਰਾਣੀ ਗੈਲ 'ਚ ਡਿੱਗ ਪੈਣਾ। ਪਰ ਜਦੋਂ ਤੁਸੀਂ ਰੋਜ਼-ਰੋਜ਼ ਕੋਸ਼ਿਸ਼ ਕਰੋਗੇ ਨਾ, ਰੋਜ਼-ਰੋਜ਼ ਕੋਸ਼ਿਸ਼ ਕਰੋਗੇ, 10 15 20 ਦਿਨ ਤੇ ਇੱਕ ਨਵਾਂ ਰਾਹ ਬਣ ਜਾਏਗਾ, ਇੱਕ ਨਵੀਂ ਗੈਲ ਬਣ ਜਾਏਗੀ। ਇਸੇ ਤਰ੍ਹਾਂ ਹੀ ਸਾਡਾ ਮਨ ਹੈ। ਇਸੇ ਮਨ ਦੇ ਅੰਦਰ ਜਦੋਂ ਅਸੀਂ ਰੋਜ਼-ਰੋਜ਼ ਅੰਦਰ ਕੁਝ ਰਿਪੀਟ ਕਰਨ ਲੱਗ ਜਾਂਦੇ ਹਾਂ ਨਾ, ਚੰਗਾ ਰਿਪੀਟ ਕਰਨ ਲੱਗ ਜਾਂਦੇ ਹਾਂ, ਤੇ ਫਿਰ ਇੱਕ ਨਵੀਂ ਗੈਲ ਬਣ ਜਾਂਦੀ ਹੈ, ਇੱਕ ਨਵਾਂ ਰਸਤਾ ਬਣ ਜਾਂਦਾ, ਇੱਕ ਪੋਜ਼ਿਟਿਵ ਰਸਤਾ ਬਣ ਜਾਂਦਾ, ਉਹ ਸ਼ੁਕਰ ਵਾਲਾ ਰਸਤਾ, ਉਹ ਰੱਬ ਦੇ ਸ਼ੁਕਰਾਨੇ ਵਾਲਾ ਰਸਤਾ ਬਣ ਜਾਂਦਾ। ਨਿਤਨੇਮ ਕਰਨ ਦਾ ਵੀ ਤੇ ਇਹੀ ਭਾਵ ਹੈ ਨਾ, ਜੋ ਅਸੀਂ ਰੋਜ਼ ਨਿਤਨੇਮ ਕਰਨਾ ਹੈ, ਪਾਠ ਕਰਨਾ ਹੈ, ਉਹਦਾ ਮਤਲਬ ਇਹੀ ਹੈ ਕਿ ਅੰਦਰ ਜਿਹੜੇ ਪੋਜ਼ਿਟਿਵ ਵਿਚਾਰ ਨੇ ਉਹ ਰਿਪੀਟ ਹੁੰਦੇ ਰਹਿਣ, ਤਾਂ ਕਿ ਨੈਗੇਟਿਵ ਜਿਹੜੇ ਵਿਚਾਰ ਨੇ ਉਹ ਅੰਦਰ ਆਪਣਾ ਕੋਈ ਪ੍ਰਭਾਵ ਨਾ ਜਮਾ ਸਕਣ, ਤਾਂ ਕਿ ਜਿਹੜੇ ਪੋਜ਼ਿਟਿਵ ਸੋਚ ਹੈ ਅੰਦਰ, ਗੁਰਬਾਣੀ ਦੇ ਜਿਹੜੇ ਵਿਚਾਰ ਨੇ, ਸਤਿਗੁਰ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ, ਇਹ ਬਾਣੀ ਜੋ ਜੀਓ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਜਦੋਂ ਗੁਰੂ ਦੀ ਮੱਤ, ਗੁਰੂ ਦਾ ਉਪਦੇਸ਼ ਮਨ ਵਿੱਚ ਵਸਣਾ ਸ਼ੁਰੂ ਹੋ ਜਾਏਗਾ ਨਾ, ਫਿਰ ਬਾਹਰੀ ਜਿਹੜੇ ਨੈਗੇਟਿਵ ਵਿਚਾਰ ਨੇ ਉਹਨਾਂ ਦਾ ਕੋਈ ਵੀ ਪ੍ਰਭਾਵ ਨਹੀਂ ਪਏਗਾ। ਸੋ ਰੋਜ਼ ਤੁਸੀਂ ਸਵੇਰੇ ਉੱਠ ਕੇ ਕੱਲੀ ਚੀਜ਼ ਲਈ ਪ੍ਰਮਾਤਮਾ ਦਾ ਸ਼ੁਕਰ ਕਰੋ, ਸ਼ਾਮ ਨੂੰ ਸ਼ੁਕਰ ਕਰੋ। ਜੋ ਤੁਸੀਂ ਇੱਕ ਦਿਨ ਕਰੋਗੇ, 2 ਦਿਨ ਕਰੋਗੇ, 1 ਹਫ਼ਤਾ ਕਰੋਗੇ, 2 ਹਫ਼ਤੇ ਕਰੋਗੇ, ਕੁਛ ਵੀ ਅਸੀਂ ਕਰਨ ਲੱਗ ਜਾਈਏ ਨਾ, ਸਾਡੀ ਆਦਤ ਬਣ ਜਾਂਦੀ ਹੈ, ਹੈਬਿਟ ਬਣ ਜਾਂਦੀ ਹੈ। ਜਦੋਂ ਅਸੀਂ ਕੁਛ ਵੀ ਕੰਮ 21 ਦਿਨ ਕਰ ਲੈਂਦੇ ਹਾਂ, ਉਹ ਥੋੜਾ ਜਿਹਾ ਸਾਡੀ ਆਦਤ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਜਦੋਂ 2-3 ਮਹੀਨੇ ਕਰ ਲੈਂਦੇ ਹਾਂ, ਫਿਰ ਤੇ ਹੌਲੀ ਹੌਲੀ ਇੱਕ ਪੱਕੀ ਆਦਤ ਹੀ ਬਣ ਜਾਂਦੀ ਹੈ। ਜਦੋਂ ਰੋਜ਼ ਤੁਸੀਂ ਸਵੇਰੇ ਉੱਠ ਕੇ ਪ੍ਰਮਾਤਮਾ ਦਾ ਸ਼ੁਕਰ ਕਰਨ ਲੱਗ ਜਾਓਗੇ ਨਾ, ਤੇ ਤੁਹਾਡੀ ਆਦਤ ਵੀ ਸ਼ੁਕਰ 'ਚ ਰਹਿਣ ਵਾਲੀ ਬਣ ਜਾਏਗੀ, ਹੁਕਮ 'ਚ ਰਹਿਣ ਵਾਲੀ ਬਣ ਜਾਏਗੀ। ਔਰ ਸ਼ੁਕਰ ਤੋਂ ਬਿਨਾਂ, ਰੱਬ ਦੇ ਹੁਕਮ 'ਚ ਰਹਿਣ ਤੋਂ ਬਿਨਾਂ ਕੋਈ ਵੀ ਦੂਜਾ ਤਰੀਕਾ ਨਹੀਂ ਜਿਹੜਾ ਤੁਹਾਨੂੰ ਸੁਖੀ ਕਰ ਸਕੇ। ਇਹਦਾ ਜਵਾਬ ਨਾ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਵੀ ਦਿੱਤਾ ਹੈ। ਤੁਸੀਂ ਰੋਜ਼ ਪੜ੍ਹਦੇ ਹੋ ਨਾ ਜਪਜੀ ਸਾਹਿਬ ਦੀ ਬਾਣੀ 'ਚ, ਉਹਦੇ 'ਚ ਮਹਾਰਾਜ ਜੀ ਨੇ 2 ਸਵਾਲ ਕੀਤੇ ਨੇ। ਕਿਵ ਸਚਿਆਰਾ ਹੋਈ ਹੈ, ਪਹਿਲੀ ਪੌੜੀ ਦਾ ਬਚਨ ਹੈ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ। ਕਿਵ ਸਚਿਆਰਾ ਹੋਈ ਹੈ, ਸਚਿਆਰ ਕਿਵੇਂ ਬਣੀਏ, ਪਹਿਲਾ ਸਵਾਲ ਹੋ ਗਿਆ। ਕਿਵ ਕੂੜੈ ਟੁੱਟੈ ਪਾਲ, ਪਾਲ ਦਾ ਮਤਲਬ ਹੈ ਦੀਵਾਰ, ਜਿਹੜੀ ਪ੍ਰਮਾਤਮਾ ਤੇ ਸਾਡੇ ਵਿਚਾਲੇ ਦੀਵਾਰ ਬਣੀ ਹੋਈ ਹੈ, ਪਾਲ ਕਹਿੰਦੇ ਨੇ ਦੀਵਾਰ ਨੂੰ। ਦੀਵਾਰ ਕਿਵੇਂ ਟੁੱਟੇ, ਸਚਿਆਰ ਕਿਵੇਂ ਬਣੀਏ, ਦੀਵਾਰ ਕਿਵੇਂ ਟੁੱਟੇ। 2 ਸਵਾਲ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕੀਤੇ ਨੇ। ਮਹਾਰਾਜ ਜੀ ਨੇ ਇਹਦਾ ਉੱਤਰ ਨਾ
ਅਗਲੀ ਪੰਕਤੀ ਵਿੱਚ ਦਿੱਤਾ ਹੈ। ਜਿਹੜੀ ਪਹਿਲੀ ਪੌੜੀ ਦੀ ਲਾਸਟ ਵਾਲੀ ਪੰਕਤੀ ਹੈ ਨਾ, ਉਹਦੇ 'ਚ ਮਹਾਰਾਜ ਦੋਵਾਂ ਸਵਾਲਾਂ ਦਾ ਜਵਾਬ ਦੇ ਦਿੰਦੇ ਨੇ। ਔਰ ਇਹ ਜਿਹੜਾ ਇਹਨਾਂ ਸਵਾਲਾਂ ਦਾ ਜਿਹੜਾ ਜਵਾਬ ਹੈ ਨਾ, ਜੇ ਤੁਸੀਂ ਆਪਣੀ ਜ਼ਿੰਦਗੀ 'ਚ ਵਸਾ ਲਵੋ ਤੇ ਤੁਸੀਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੋਗੇ, ਹਮੇਸ਼ਾ ਹੀ ਸੁਖੀ ਰਹੋਗੇ, ਹਮੇਸ਼ਾ ਹੀ ਆਨੰਦ 'ਚ ਰਹੋਗੇ। ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟੈ ਪਾਲ, ਦੋ ਸਵਾਲ ਹੋ ਗਏ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮ ਰਜ਼ਾਈ, ਰਜ਼ਾਈ ਦਾ ਮਤਲਬ ਹੈ ਰਜਾ ਵਾਲਾ, ਉਹ ਵਾਹਿਗੁਰੂ, ਉਹਦੇ ਹੁਕਮ ਦੇ ਵਿੱਚ ਚੱਲਣਾ। ਮਹਾਰਾਜ ਕਹਿੰਦੇ ਨੇ ਨਾਨਕ ਲਿਖਿਆ ਨਾਲ। ਹੇ ਨਾਨਕ, ਇਹ ਰੰਭ ਤੋਂ ਮੁੱਢ ਤੋਂ ਹੀ ਇਹ ਗੱਲ ਲਿਖੀ ਹੈ ਕਿ ਇਸ ਤੋਂ ਬਿਨਾਂ ਕੋਈ ਦੂਜਾ ਤਰੀਕਾ ਨਹੀਂ ਹੋ ਸਕਦਾ। ਕਿਹੜੇ ਤਰੀਕੇ ਬਿਨਾਂ? ਕਿ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਣ ਤੋਂ ਬਿਨਾਂ ਨਾ ਬੰਦਾ ਅੰਦਰੋਂ ਸਚਿਆਰ ਬਣ ਸਕਦਾ ਹੈ, ਨਾ ਕੂੜ ਦੀ ਕੰਧ ਟੁੱਟ ਸਕਦੀ ਹੈ। ਰੱਬ ਦੇ ਹੁਕਮ ਦੇ ਵਿੱਚ ਚੱਲਣ ਤੋਂ ਬਿਨਾਂ ਪਾਤਸ਼ਾਹ ਫਰਮਾਉਂਦੇ ਨੇ ਬੰਦੇ ਦੇ ਜੀਵਨ ਦੇ ਵਿੱਚ ਨਾ ਸੱਚ ਆਉਂਦਾ ਤੇ ਨਾ ਅੰਦਰੋਂ ਝੂਠ ਦੀ ਕੰਧ ਟੁੱਟਦੀ ਹੈ। ਔਰ ਇਸੇ ਤਰ੍ਹਾਂ ਹੀ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਣ ਤੋਂ ਬਿਨਾਂ, ਉਹਦੇ ਭਾਣੇ 'ਚ ਰਹਿਣ ਤੋਂ ਬਿਨਾਂ ਜਿੰਨੀਆਂ ਮਰਜ਼ੀ ਅਸੀਂ ਕੋਸ਼ਿਸ਼ਾਂ ਕਰ ਲਈਏ, ਅਸੀਂ ਸੁਖੀ ਨਹੀਂ ਹੋ ਸਕਦੇ। ਜਿੰਨਾ ਅਸੀਂ ਸ਼ਿਕਾਇਤਾਂ 'ਚ ਡੁੱਬਾਂਗੇ, ਸ਼ਿਕਵਿਆਂ 'ਚ ਗਵਾਚੇ ਰਵਾਂਗੇ, ਹੋਰ ਦੁਖੀ ਹੁੰਦੇ ਜਾਵਾਂਗੇ। ਜਿੰਨਾ ਉਹਦੇ ਹੁਕਮ 'ਚ ਰਵਾਂਗੇ ਔਰ ਉਹਦਾ ਰੋਜ਼ ਸ਼ੁਕਰ ਕਰਾਂਗੇ, ਅਸੀਂ ਹੋਰ ਆਨੰਦ 'ਚ ਰਵਾਂਗੇ। ਸਾਰਾ ਦਿਨ ਚੜ੍ਹਦੀ ਕਲਾ 'ਚ ਰਹਿਣ ਦਾ ਜਿਹੜਾ ਰਾਜ ਹੈ ਨਾ, ਉਹ ਇਹ ਹੀ ਹੈ ਕਿ ਵਾਹਿਗੁਰੂ ਦੇ ਹੁਕਮ 'ਚ ਰਹੀਏ, ਪਰਮਾਤਮਾ ਦੇ ਭਾਣੇ 'ਚ ਰਹੀਏ। ਤੇ ਜਦੋਂ ਤੁਸੀਂ ਰੋਜ਼ ਉਹਦਾ ਸ਼ੁਕਰ ਕਰਨ ਲੱਗ ਜਾਓਗੇ, ਫਿਰ ਤੁਹਾਡਾ ਸਾਰਾ ਦਿਨ ਆਪਣੇ ਆਪ ਚੜ੍ਹਦੀ ਕਲਾ 'ਚ ਨਿਕਲਣਾ। ਫਿਰ ਤੁਹਾਨੂੰ ਕੋਈ ਨੈਗੇਟਿਵ ਗੱਲ ਵੀ ਕਹਿ ਦੇ ਕੋਈ, ਤੁਹਾਡੇ ਤੇ ਕੋਈ ਅਸਰ ਹੀ ਨਹੀਂ ਹੋਣਾ। ਫਿਰ ਕੋਈ ਨੈਗੇਟਿਵ ਵਿਚਾਰ ਵੀ ਆ ਕੇ ਤੁਹਾਡੇ ਅੰਦਰ ਮਨ ਦਾ ਦਰਵਾਜ਼ਾ ਖੜਕਾਉਣ ਲੱਗ ਜੇ, ਉਹ ਅੰਦਰ ਪ੍ਰਵੇਸ਼ ਹੀ ਨਹੀਂ ਕਰ ਪਾਏਗਾ। ਜੇ ਅੰਦਰ ਆ ਵੀ ਜਾਏਗਾ, ਜਿਹੜੇ ਪੋਜ਼ਿਟਿਵ ਵਿਚਾਰ ਨੇ ਉਹਨੂੰ ਟਿਕਣ ਨਹੀਂ ਦੇਣਗੇ। ਹੁਣ ਸਾਡੇ ਅੰਦਰ ਕੀ ਹੈ? ਹੁਣ ਨੈਗੇਟਿਵ ਵਿਚਾਰਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਹੈ। ਅੰਦਰ ਵੀ ਤੇ ਇੱਕ ਜੰਗ ਹੀ ਚੱਲਦੀ ਰਹਿੰਦੀ ਹੈ ਨਾ। ਜਿਹੜਾ ਸਾਡਾ ਮਨ ਹੈ ਨਾ, ਸਾਡਾ ਜਿਹੜਾ ਮਾਈਂਡ ਹੈ, ਇਹਦੇ ਅੰਦਰ ਵਿਚਾਰ ਹਮੇਸ਼ਾ ਲੜਦੇ ਰਹਿੰਦੇ ਨੇ। ਤੁਸੀਂ ਕਦੇ ਵੇਖ ਲਿਓ, ਕੁਛ ਵੀ ਕੰਮ ਕਰਨਾ ਨਾ, ਮੰਨ ਲਓ ਇੱਕ ਵਿਚਾਰ ਪੈਦਾ ਹੋਇਆ, ਉਹਦੇ ਬਰਾਬਰ ਦੂਜਾ ਵਿਚਾਰ ਪੈਦਾ ਹੋ ਜਾਏਗਾ। ਮੰਨ ਲਓ ਇੱਕ ਵਿਚਾਰ ਪੈਦਾ ਹੋਇਆ ਵੀ ਮੈਂ ਗੁਰਦੁਆਰਾ ਸਾਹਿਬ ਜਾਵਾਂ ਤੇ ਜਾ ਕੇ ਸੇਵਾ ਕਰਾਂ, ਮੰਨ ਲਓ ਇੱਕ ਵਿਚਾਰ ਪੈਦਾ ਹੋਇਆ, ਉਹਦੇ ਨਾਲ ਦੂਜਾ ਵਿਚਾਰ ਪੈਦਾ ਹੋ ਜਾਏਗਾ ਵੀ ਨਹੀਂ, ਅੱਜ ਨਹੀਂ ਜਾਂਦੇ, ਕੱਲ ਤੁਰ ਜਾਾਂਗੇ, ਪਰਸੋਂ ਤੁਰ ਜਾਾਂਗੇ, ਜਾਂ ਨਹੀਂ ਮੇਰਾ ਸਰੀਰ ਠੀਕ ਨਹੀਂ, ਮੈਂ ਸੌਣਾ ਚਾਹੁੰਦਾ, ਮੈਂ ਆਰਾਮ ਕਰਨਾ, ਜਾਂ ਫਲਾਣਾ ਕੰਮ ਕਰਨਾ। ਮਤਲਬ ਕਿ ਕਿੰਨੇ ਤਰ੍ਹਾਂ ਦੇ ਬਹਾਨੇ, ਉਹਦੇ ਨਾਲ ਵਿਚਾਰ ਦੂਜਾ ਵੀ ਆ ਗਿਆ। ਹੁਣ ਜੇ ਉਹ ਤੁਹਾਡਾ ਜਿਹੜਾ ਪਹਿਲਾ ਵਿਚਾਰ ਆਇਆ ਸੀ, ਤੁਸੀਂ ਉਹਨੂੰ ਫੜ ਲਿਆ, ਜੇ ਉਹ ਮਜ਼ਬੂਤ ਹੋਇਆ, ਜੇ ਉਹਨੂੰ ਦੂਜੇ ਨੂੰ ਉਹਨੇ ਕਮਜ਼ੋਰ ਕਰਤਾ ਵੀ ਨਹੀਂ ਤੂੰ ਪਾਸੇ ਹੋ, ਮੈਂ ਜਾਣਾ ਹੀ ਜਾਣਾ, ਮੈਨੂੰ ਤੂੰ ਨਹੀਂ ਰੋਕ ਸਕਦਾ, ਮੈਂ ਇੱਕ ਵਾਰੀ ਸੋਚ ਲਿਆ ਤੇ ਸੋਚ ਲਿਆ, ਬਸ ਮੈਂ ਜਾਵਾਂਗਾ। ਜੇ ਉਹ ਮਜ਼ਬੂਤ ਹੋਇਆ, ਉਹ ਹਾਵੀ ਹੋ ਗਿਆ, ਤੇ ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਓਗੇ। ਤੇ ਜੇ ਉਹਨਾਂ ਦੂਜਿਆਂ ਨੇ ਉਹਨੂੰ ਦਬਾ ਲਿਆ ਵੀ ਨਹੀਂ ਜਾਣਾ, ਕੰਮ ਬਹੁਤ ਜ਼ਿਆਦਾ ਨੇ, ਆਰਾਮ ਕਰਨਾ, ਸਰੀਰ ਠੀਕ ਨਹੀਂ, ਜੇ ਉਹ ਦਬ ਗਿਆ, ਜੇ ਉਹ ਦੂਜੇ ਹਾਵੀ ਹੋ ਗਏ, ਤਾਂ ਤੁਸੀਂ ਨਹੀਂ ਜਾਓਗੇ। ਬਸ ਅੰਦਰ ਵੀ ਵਿਚਾਰਾਂ ਦੀ ਲੜਾਈ ਚੱਲਦੀ ਰਹਿੰਦੀ ਹੈ। ਨੈਗੇਟਿਵ ਤੇ ਪੋਜ਼ਿਟਿਵ ਵਿਚਾਰ ਜਿਹੜੇ ਨੇ ਉਹ ਹਮੇਸ਼ਾ ਇੱਕ ਦੂਜੇ ਨਾਲ ਲੜਦੇ ਰਹਿੰਦੇ ਨੇ, ਕੋਈ ਵੀ ਕੰਮ ਕਰਨਾ ਹੋਏ। ਪਰ ਜਿਹੜਾ ਮਜ਼ਬੂਤ ਹੁੰਦਾ ਵਿਚਾਰ, ਉਹ ਹਾਵੀ ਹੋ ਜਾਂਦਾ ਔਰ ਉਹਦੇ ਮਗਰ ਅਸੀਂ ਤੁਰ ਪੈਂਦੇ ਹਾਂ। ਜਿਹੜਾ ਕਮਜ਼ੋਰ ਹੁੰਦਾ ਉਹ ਦਬ ਜਾਂਦਾ। ਔਰ ਸਾਡੇ ਅੰਦਰ ਕੀ ਹੈ? ਸਾਡੇ ਅੰਦਰ ਨੈਗੇਟਿਵ ਜ਼ਿਆਦਾ ਮਜ਼ਬੂਤ ਨੇ, ਉਹ ਪੋਜ਼ਿਟਿਵ ਨੂੰ ਦਬਾ ਲੈਂਦੇ ਨੇ। ਇਸ ਕਰਕੇ ਪੋਜ਼ਿਟਿਵ ਦੀ ਗਿਣਤੀ ਘੱਟ ਹੈ ਔਰ ਉਹ ਕਮਜ਼ੋਰ ਵੀ ਨੇ, ਉਹਨਾਂ 'ਚ ਇੰਨੀ ਤਾਕਤ ਨਹੀਂ। ਨੈਗੇਟਿਵ ਜਿਹੜੇ ਨੇ ਉਹਨਾਂ 'ਚ ਤਾਕਤ ਜ਼ਿਆਦਾ ਹੈ। ਤਾਕਤ ਇਸ ਕਰਕੇ ਜ਼ਿਆਦਾ ਕਿਉਂਕਿ ਕੋਈ ਵੀ ਵਿਚਾਰਾਂ ਨੂੰ ਤਾਕਤ ਕਿੱਥੋਂ ਮਿਲਦੀ ਹੈ? ਸਰੀਰ ਨੂੰ ਤਾਕਤ ਮਿਲਦੀ ਹੈ ਭੋਜਨ ਤੋਂ, ਤੇ ਜਿਹੜੇ ਮਨ ਦੇ ਵਿਚਾਰ ਨੇ ਇਹਨਾਂ ਨੂੰ ਤਾਕਤ ਮਿਲਦੀ ਹੈ ਰੋਜ਼ ਸੋਚਣ ਤੋਂ, ਜਾਂ ਉਵੇਂ ਦੀ ਸੰਗਤ ਸਾਨੂੰ ਮਿਲ ਗਈ, ਉਵੇਂ ਦੀ ਸੰਗਤ ਅਸੀਂ ਕਰਦੇ ਹਾਂ, ਉਵੇਂ ਦਾ ਅਸੀਂ ਦਿਨ ਰਾਤ ਸੋਚਦੇ ਹਾਂ, ਉਵੇਂ ਦਾ ਪੜ੍ਹਦੇ ਹਾਂ, ਉਵੇਂ ਦਾ ਸੁਣਦੇ ਹਾਂ, ਉਹ ਵਿਚਾਰ ਹੋਰ ਮਜ਼ਬੂਤ ਹੋ ਜਾਂਦੇ ਨੇ। ਫਿਰ ਇਸ ਕਰਕੇ ਉਹਨਾਂ ਦਾ ਪ੍ਰਭਾਵ ਇੰਨਾ ਵੱਧ ਜਾਂਦਾ ਹੈ ਕਿ ਬੰਦਾ ਉਹਨਾਂ ਦੇ ਮਗਰ ਹੀ ਲੱਗ ਤੁਰਦਾ ਹੈ। ਤੇ ਕਿਉਂਕਿ ਸਾਡੇ ਅੰਦਰ ਨੈਗੇਟਿਵ ਜ਼ਿਆਦਾ ਨੇ, ਪੋਜ਼ਿਟਿਵ ਦੀ ਗਿਣਤੀ ਘੱਟ ਹੈ। ਕੋਈ ਇੱਕਾ ਦੁੱਕਾ ਵਿਚਾਰ ਪੋਜ਼ਿਟਿਵ ਹੁੰਦਾ, ਉਹ ਵੀ ਵਿਚਾਰਾ ਕਮਜ਼ੋਰ ਹੁੰਦਾ। ਨੈਗੇਟਿਵ ਮਜ਼ਬੂਤ ਨੇ, ਉਹ ਇਸ ਕਰਕੇ ਉਹਨੂੰ ਦਬਾ ਲੈਂਦੇ ਨੇ। ਔਰ ਜਦੋਂ ਤੁਸੀਂ ਰੋਜ਼ ਰੱਬ ਦਾ ਸ਼ੁਕਰ ਕਰਕੇ ਪੋਜ਼ਿਟਿਵ ਨੂੰ ਮਜ਼ਬੂਤ ਕਰ ਲਓਗੇ ਔਰ ਬਹੁਤ ਸਾਰੇ ਅੰਦਰ ਵਿਚਾਰ ਖੜੇ ਕਰ ਲਓਗੇ ਪੋਜ਼ਿਟਿਵ, ਉਹਨਾਂ ਦੀ ਗਿਣਤੀ ਵਧਾ ਲਓਗੇ ਵੀ ਸਰੀਰ ਲਈ ਧੰਨਵਾਦ ਹੈ, ਮਤਲਬ
ਧਨ ਦੌਲਤ ਲਈ ਧੰਨਵਾਦ ਹੈ, ਪਰਿਵਾਰ ਲਈ ਧੰਨਵਾਦ ਹੈ। ਕਿੰਨੇ ਹੀ ਕਾਰਨ ਹੋ ਸਕਦੇ ਨੇ ਪ੍ਰਮਾਤਮਾ ਦੇ ਸ਼ੁਕਰ ਦੇ ਲਈ, ਕੋਈ ਇੱਕ ਕਾਰਨ ਥੋੜ੍ਹਾ ਹੋ ਸਕਦਾ। ਔਰ ਕਿੰਨੇ ਇਸ ਤਰ੍ਹਾਂ ਦੇ ਵਿਚਾਰ ਹੋ ਸਕਦੇ ਨੇ, ਔਰ ਉਹ ਜਿੰਨੇ ਜ਼ਿਆਦਾ ਮਜ਼ਬੂਤ ਹੋ ਜਾਣਗੇ ਔਰ ਗਿਣਤੀ 'ਚ ਵੱਧ ਜਾਣਗੇ, ਉਹ ਨੈਗੇਟਿਵ ਨੂੰ ਕਦੇ ਵੀ ਅੰਦਰ ਜਿਹੜਾ ਉਹ ਟਿਕ ਕੇ ਨਹੀਂ ਬਹਿਣ ਦੇਣਗੇ। ਇਸ ਕਰਕੇ ਫਿਰ ਸਾਡਾ ਜਿਹੜਾ ਮਨ ਦਾ ਮਾਹੌਲ ਹੈ, ਪੂਰਾ ਜਿਹੜਾ ਅੰਦਰ ਦਾ ਵਾਤਾਵਰਨ ਹੈ, ਉਹ ਸ਼ਾਂਤ ਰਹੇਗਾ, ਸਾਰਾ ਦਿਨ ਸ਼ਾਂਤ ਰਹੇਗਾ। ਕਿਉਂ ਸ਼ਾਂਤ ਰਹੇਗਾ? ਕਿਉਂਕਿ ਉਹਦੇ ਅੰਦਰ ਚੰਗੇ ਵਿਚਾਰ ਜਿਹੜੇ ਨੇ ਉਹਨਾਂ ਦਾ ਪ੍ਰਭਾਵ ਜ਼ਿਆਦਾ ਹੈ। ਤੇ ਜੇ ਨੈਗੇਟਿਵ ਦਾ ਪ੍ਰਭਾਵ ਜ਼ਿਆਦਾ ਹੋਏਗਾ, ਫਿਰ ਸਾਰਾ ਦਿਨ ਹੀ ਅੰਦਰ ਸ਼ੋਰ ਸ਼ਰਾਬਾ ਹੁੰਦਾ ਰਹਿਣਾ, ਫਿਰ ਮਨ ਜਿਹੜਾ ਸਾਰਾ ਦਿਨ ਭਟਕਦਾ ਰਹੇਗਾ, ਦੁਖੀ ਰਹੇਗਾ। ਸੋ ਤੁਸੀਂ ਵੀ ਇਹ ਤਰੀਕਾ ਅਪਣਾ ਕੇ ਰੋਜ਼ ਆਪਣੇ ਆਪ ਨੂੰ ਚੜ੍ਹਦੀ ਕਲਾ 'ਚ ਰੱਖ ਸਕਦੇ ਹੋ, ਆਨੰਦ ਵਿੱਚ ਜਿਉ ਸਕਦੇ ਹੋ, ਸੁਖੀ ਰਹਿ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।